विद्वान बुलारिया ने अपने बड़मुले विचार तुहाडे सामने रखे है। अज का जो सैमीनार है अपना, इहदा उद्देश जां भावना ही यही है, क्योंकि जदों कोई कौम संकट च हुंदी है, जदों तां आराम नाल सब कुछ चल रहा है, उदों कोई प्रॉब्लम नहीं, अंदर भी कोई बखेड़े नहीं, पर जदों कौम ते कोई वड्डा संकट आउंदा है उदों कल्ला बाहरी हमला नहीं हुंदा, उस हमले का मुकाबला किवें करना है, रिस्पोंड किवें करना है उस सिचुएशन नू, उहदे अलग अलग रंग प्रगट हुंदे ने। इह जरूरी है, तकरीबन सारे इतिहास च ही इस तरह वापरिया है, कल्ला साडे नाल नहीं, हर कौम नाल इस तरह का वापरिया। उस मौके कौम का यह फर्ज बन जाता है कि वह एक अजिहा सिलसिला शुरू करे अपने अंदर सोच विचार का, जिहड़ी भावना गुरु नानक साहब ने कही सी, कुछ कही है कुछ सुनी है, कि विद्वान जदों कोई गल, मैं इत्थे जो कुछ बोलदा, जे तां मैं ये मन के बोला कि मेरे कोले आखरी सच मेरे कोले ही है बस, फिर मेरे मन के दरवाजे बंद हो जाएंगे। तो इस सैमीनार की स्पिरिट जिहड़ी है वह खत्म हो जू। सो सानू हमेशा ही आपदे मन के दरवाजे खुले रखने चाहिए, क्योंकि संसार बड़ा गुंझलदार हो गया है, हकीकत बहुत गुंझलदार हो गई, तो उन्हें किसी पकड़ च लैके आना एक किसी भी व्यक्ति के बस का रोग नहीं, हर बुद्धि की एक सीमा होंदी है। सो मेरे बारे इन्होंने जो मेरी उपमा च कोई शब्द कहे, चलो इन्होंने अपना प्रभाव हो सकता है। मैं जो किताबा लिखिया, मैं कोई शौक पूर्ति वास्ते किताबा नहीं लिखिया, क्योंकि मैं कौम नूं उस दर्द विचों लंघदे देखिया। माफ करना, दरबार साहब ते हमला होया, जिस दिन पहले दिन दरबार साहब दर्शनां लई खोलिया गया, मैं उत्थे हाजिर सी, मैं लोकां नूं रोंदे देखिया। उदनों पीड़ मेरे अंदर बस गई, मैं भी रोया, पर मैं रो के चुप नहीं किया। मैनू ये सी कि ये दुखांत दोबारा ना वापरे कौम, क्योंकि जो कौम ते दुखांत आउंदा है कोई, तो कौम टेस्ट हुंदी है। जे दुखांत सानू कुछ सिखाउंदा नहीं, वो सब तो भैड़ी गल है, साडे नाल बहुत ज्यादती हुई, नो डाउट, असीं उहदे चों लर्न की कीता, सवाल अज सब दे सामने ये है। जे एडा वड्डा नुकसान करवा के, एडी वड्डी गल करवा के लर्न कुछ ना करिए उहदे चों, ते लर्न करन वास्ते खेचल करनी पैंदी है। घर बैठिआं सानू ज्ञान नहीं हो सकता, आपदे ज्ञान ते असीं हंकार करिए कि मेरे कोल ही सारा सच आ गया। सो मैं ये जिहड़े सारे साल मैं आपदे जीवन नूं इस लेखे लाया, थां थां गया, लोकां तों गल्लां सुनियां, खास करके क्योंकि केंद्रीय हस्ती सारे इस एपीसोड दी संत जरनैल सिंह भिंडरांवाले सी। कौम दो हिस्सों च वंडी जा चुकी सी 84 तों बाद, यह भी इतिहास पहली बार होया। दरबार साहब ते हमले हर रोज नहीं होंदे, 18वीं सदी तो बाद यह जिहड़ा हमला होया 219 साल बाद होया। 1765 दे विच अहमद शाह अब्दाली ने आखिरी हमला किया सी, 1984 च जाके पहली बार फिर हमला होया दरबार साहब ते। यह नहीं कि इन्ने साल साढ़े हाथ च राज सी, सत्ता रही, राज तो असीं बहुत थोड़ा चिर किया, 100 साल अंग्रेजां दे गुलाम रहे हैं, अंग्रेजां ने बहुत ज्यादतियां कीतियां, सब कुछ किया, जुल्म भी किए, पर दरबार साहब ते हमला नहीं सी होया। ये गल बहुत इंपॉर्टेंट है, 7 बगाने सी, वह तो बाहरों चल के आए सी,
ਉਹਨਾਂ ਦੀਆਂ ਕਈ ਗੱਲਾਂ ਮਤ ਜਦੋਂ ਮੈਂ ਪੜ੍ਹਿਆ ਸਾਰੇ, ਕਿਉਂਕਿ ਮੈਂ ਗੱਲ ਬੁੱਝਣੀ ਚਾਹੁੰਦੇ ਸੀ ਨਾ ਗੱਲ ਕੀ ਹੋਈ ਹੈ। ਹੁਣ ਇਹਦੇ ਵਿੱਚ ਜਿਹੜੀ ਸਿੱਖਣ ਸਿਖਾਉਣ ਦੀ ਗੱਲ ਹੈ, ਤੁਹਾਨੂੰ ਕਈ ਵਾਰ ਵੱਡੇ ਵੱਡੇ ਵਿਦਵਾਨ ਨੂੰ ਤੁਰਿਆ ਜਾਂਦਾ ਕੋਈ ਰਾਹੀ, ਉਹ ਵੀ ਇੱਕ ਇਨਸਾਈਟ ਦੇ ਜਾਂਦਾ। ਮੈਂ ਜਦੋਂ ਇੱਕ ਕਿਤਾਬ ਲਿਖਣੀ ਸੀ 1984 ਦੀ, ਤਾਂ ਇੱਕ ਅੱਠਵੀਂ 'ਚ ਪੜ੍ਹਦੀ ਇੱਕ ਸਕੂਲ ਦੀ ਬੱਚੀ, ਮੇਰੇ ਨਾਲ ਉਹਦਾ ਬੜਾ ਪਿਆਰਾ ਰਿਲੇਸ਼ਨ ਹੈ, ਉਹ ਸੈਨ ਹੋਜੇ ਪੜ੍ਹਦੀ ਸੀ ਕੈਲੀਫੋਰਨੀਆ ਦੇ ਵਿੱਚ। ਉਹਨੂੰ ਸਕੂਲ ਵਾਲਿਆਂ ਨੇ ਇੱਕ ਅਸਾਈਨਮੈਂਟ ਦਿੱਤੀ ਹਾਲੋਕਾਸਟ 'ਤੇ। ਹਾਲੋਕਾਸਟ ਯਹੂਦੀਆਂ ਦਾ ਕਤਲੇਆਮ, ਦੁਨੀਆ ਦੇ ਵੱਡੇ ਕਤਲੇਆਮਾਂ 'ਚੋਂ ਹਾਲੋਕਾਸਟ ਹੈ ਇੱਕ, ਵੀ ਇਹਦੇ 'ਤੇ ਤੂੰ ਇੰਨੇ 200 ਸ਼ਬਦਾਂ ਦੇ ਵਿੱਚ ਆਪਦਾ ਵਿਚਾਰ ਦੇ। ਅੱਠਵੀਂ 'ਚ ਪੜ੍ਹਦੀ ਹੈ, ਉਹਨੇ ਉਹ ਲਿਖ ਕੇ ਮੈਨੂੰ ਭੇਜਿਆ ਪਹਿਲਾਂ ਵੀ ਤੁਸੀਂ ਦੇਖ ਲਓ। ਉਹਦਾ ਓਪਨਿੰਗ ਸੈਂਟੈਂਸ ਇਹ ਸੀ ਕਿ ਲੋਕਾਂ ਨੂੰ ਇਹ ਤਾਂ ਪਤਾ ਹੈ ਕਿ 70 ਲੱਖ ਯਹੂਦੀ ਮਾਰੇ ਨਾਜ਼ੀਆਂ ਨੇ, ਪਰ ਕਿਉਂ ਮਾਰੇ ਇਹ ਬਾਤ ਬਹੁਤ ਘੱਟ ਲੋਕਾਂ ਨੂੰ ਪਤਾ। ਓਬਵੀਅਸ ਫੈਕਟ ਹੈ ਵੀ 70 ਲੱਖ ਮਾਰਤੇ, ਸਭ ਨੂੰ ਪਤਾ। ਉਹਨੇ ਇਹ ਸਵਾਲ ਖੜਾ ਕਰਤਾ ਵੀ ਕਿਉਂ ਮਾਰੇ, ਸਵਾਲ ਇਹ ਇੰਪੋਰਟੈਂਟ ਹੈ। ਲੈ ਮੈਂ ਉਸ ਕੁੜੀ ਤੋਂ ਕਲਿਊ ਲਿਆ ਹੈ। ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਸਭ ਨੂੰ ਪਤਾ ਕਿਉਂ ਹੋਇਆ। 18ਵੀਂ ਸਦੀ 'ਚ ਜਿੰਨੇ ਹਮਲੇ ਸਾਡੇ ਹੋਏ ਦਰਬਾਰ ਸਾਹਿਬ 'ਤੇ, 25 ਸਾਲਾਂ 'ਚ 5 ਹਮਲੇ ਹੋਏ ਉੱਪਰੋਂਥਲੀ, ਉਹਨਾਂ ਹਮਲਿਆਂ ਦਾ ਅਤੇ ਇਸ ਹਮਲੇ ਦਾ ਫਰਕ ਕੀ ਸੀ? ਉਹ ਹਮਲਾ ਹੁੰਦਾ ਸੀ ਸਾਰੀ ਕੌਮ ਦੇ ਵਿੱਚ ਰੋਹ ਜਾਗਦਾ ਸੀ ਅਤੇ ਸਾਰੀ ਕੌਮ ਇੱਕਮੁੱਠ ਹੋ ਜਾਂਦੀ ਸੀ ਚਟਾਨ ਵਾਂਗ। ਕਦੇ ਕੌਮ 'ਚ ਕੋਈ ਦੁਬਤਾ ਸ਼ੰਕਾ ਕਿ ਹਮਲਾ ਕਿਉਂ ਹੋਇਆ ਅਤੇ ਉਹਦੇ ਨਾਲ ਸਾਡਾ ਰਿਸ਼ਤਾ ਕੀ ਹੈ, ਇਹ ਕਿਤੇ ਨਹੀਂ ਸੀ। ਜਿਹੜਾ ਆਖਰੀ ਹਮਲਾ ਹੋਇਆ ਜਦੋਂ ਬਰੂਦ ਨਾਲ ਤਹਿ ਢਹਿ ਢੇਰੀ ਕੀਤਾ ਗਿਆ ਦਰਬਾਰ ਸਾਹਿਬ, ਉਸ ਤੋਂ ਪਹਿਲਾਂ 2 ਮਹੀਨੇ ਪਹਿਲਾਂ ਫਰਵਰੀ ਦੇ ਵਿੱਚ ਵੱਡਾ ਘੱਲੂਘਾਰਾ ਹੋਇਆ ਮਲੇਰਕੋਟਲੇ ਕੋਲ, ਜਿੱਥੇ ਇੱਕੋ ਦਿਨ ਕੁਛ ਘੰਟਿਆਂ ਵਿੱਚ ਕੌਮ ਦਾ ਅੱਧਾ ਹਿੱਸਾ ਕਤਲ ਕਰ ਦਿੱਤਾ ਗਿਆ। ਏਡਾ ਵੱਡਾ ਕਹਿਰ ਉਸ ਮੌਕੇ 'ਤੇ ਤੁਸੀਂ ਦੇਖੋ। ਅਤੇ ਉਹ ਕਰਕੇ ਅਬਦਾਲੀ ਨੇ ਸੋਚਿਆ ਸੀ ਕਿ ਹੁਣ ਘੱਟੋ ਘੱਟ ਜਿੰਨਾ ਚਿਰ ਮੈਂ ਜਿਉਣਾ, ਮੇਰੀ ਲਾਈਫ ਟਾਈਮ 'ਚ ਸਿੱਖ ਦੁਬਾਰਾ ਜ਼ੁਰਤ ਨਹੀਂ ਕਰਨਗੇ ਕਿ ਉਹ ਸਿਰ ਚੁੱਕ ਸਕਣ। ਪਰ ਫਿਰ ਵੀ ਉਹਨੇ ਹੋਰ ਪੱਕਾ ਇੰਤਜ਼ਾਮ ਕਰਨ ਵਾਸਤੇ ਮੁੜਦੇ ਹੋਏ ਨੇ ਸੋਚਿਆ ਕਿ ਸਿੱਖ ਤਾਂ ਖਤਮ ਕਰਤੇ, ਹੁਣ ਜਿਹੜਾ ਇਹਨਾਂ ਦਾ ਸੋਮ ਹੈ ਜਿੱਥੋਂ ਇਹ ਤਾਕਤ ਲੈਂਦੇ ਨੇ ਇਹਨੂੰ ਵੀ ਹਟਾ ਦਿਆਂ। ਸੋ ਵਾਪਸ ਮੁੜਦੇ ਹੋਏ ਨੇ ਉਹ ਦਰਬਾਰ ਸਾਹਿਬ ਜਾ ਕੇ। ਅਪ੍ਰੈਲ ਦੇ ਵਿੱਚ ਉਹਨੇ ਬਰੂਦ ਦੇ ਨਾਲ ਉਡਾਇਆ ਅਤੇ ਉਸ ਤੋਂ ਬਾਅਦ ਉਹਨੇ ਸੋਚਿਆ ਕਿ ਹੁਣ ਜ਼ਿੰਦਗੀ ਭਰ ਵਾਸਤੇ ਕਦੇ ਵੀ ਸਿੱਖ ਉੱਠ ਨਹੀਂ ਸਕਣਗੇ। ਇਹ ਅਪ੍ਰੈਲ ਦੀ ਗੱਲ ਹੈ। ਅਕਤੂਬਰ ਦੇ ਵਿੱਚ ਦੀਵਾਲੀ ਆ ਗਈ ਪਹਿਲੀ। ਉਸ ਤੋਂ ਬਾਅਦ ਅਬਦਾਲੀ ਲਾਹੌਰ 'ਚ ਬੈਠਾ ਹੈ ਅਤੇ ਉਹ ਇਹ ਸੋਚਦਾ ਸੀ ਕਿ ਐਤਕੀ ਕੋਈ ਸਿੱਖ ਜ਼ੁਰਤ ਨਹੀਂ ਕਰੂ ਦੀਵਾਲੀ 'ਤੇ ਆ ਕੇ ਦਰਬਾਰ ਸਾਹਿਬ, ਕਿਉਂਕਿ ਮਲਬਾ ਕੀਤਾ ਸਾਰਾ ਸਰੋਵਰ ਪੂਰਿਆ ਪਿਆ। ਇਤਿਹਾਸਕਾਰ ਦੱਸਦੇ ਨੇ ਕਿ ਉਸ ਦੀਵਾਲੀ 'ਤੇ ਇਤਿਹਾਸ ਦਾ ਸਭ ਤੋਂ ਵੱਡਾ ਕੱਟ, 60,000 ਦੀ ਗਿਣਤੀ ਮੁਸਲਮਾਨ ਇਤਿਹਾਸਕਾਰਾਂ ਨੇ ਦੱਸੀ ਹੈ। ਉਦੋਂ ਸਿੱਖ ਕੌਮ ਦੀ ਆਬਾਦੀ ਤੁਸੀਂ ਦੇਖ ਲਓ ਕਿੰਨੀ ਕੁ, ਜਿਹਦਾ ਮਤਲਬ ਹੈ ਵੀ ਜਿਹੜਾ ਵੀ ਸਿੱਖ ਤੁਰ ਸਕਦਾ ਸੀ, ਨਕਾਰਾ ਨਹੀਂ ਸੀ, ਉਹ ਦਿਨ ਘਰੇ ਨਹੀਂ ਰਿਹਾ। ਆ ਸਪਿਰਟ ਸੀ ਕੌਮ ਦੇ ਵਿੱਚ ਉਦੋਂ। ਅਤੇ ਜਦੋਂ ਅਬਦਾਲੀ ਨੂੰ ਪਤਾ ਲੱਗਿਆ ਲਾਹੌਰ ਬੈਠੇ ਨੂੰ ਕਿ ਸਿੱਖ ਤਾਂ ਫੇਰ ਆ ਗਏ, ਤਾਂ ਨੈਚੁਰਲੀ ਉਹ ਬਾਅਦ 'ਚ ਵੱਡਾ ਇੱਕ ਤਾਕਤ ਸੀਗੀ, ਹੰਕਾਰ ਸੀ ਉਹਨੂੰ ਬਹੁਤ ਜ਼ਿਆਦਾ, ਉਹਦੇ ਅੰਦਰ ਫਿਰ ਉਹ ਇੱਕ ਹਿੰਸਾ ਦੀ ਛਲ ਉੱਠੀ ਕਿ ਇੱਕ ਵਾਰ ਫਿਰ ਇਹਨਾਂ ਨੂੰ ਖਤਮ ਕਰ ਦਿਆਂ। ਪਰ ਫਿਰ ਉਹਨੇ ਸੋਚਿਆ ਕਿ ਮੈਂ ਬਹੁਤ ਕੁਛ ਕਰਕੇ ਦੇਖ ਲਿਆ, ਜੇ ਫਿਰ ਵੀ ਉੱਠ ਖੜੇ ਤਾਂ ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਇੱਕ ਡਾਵਾਂਡੋਲ ਹੋ ਗਿਆ। ਉਹਨੇ ਸਮਝੌਤੇ ਲਈ ਹਰਕਾਰਾ ਭੇਜਤਾ ਚਿੱਠੀ ਦੇ ਕੇ ਸਿੱਖਾਂ ਨੂੰ। ਸਿੱਖਾਂ ਦਰਬਾਰ ਸਾਹਿਬ 'ਤੇ ਸਾਰੇ ਮਿਸਲਦਾਰ ਜਰਨੈਲ ਇਕੱਠੇ ਹੋਏ ਨੇ, ਉਹਨਾਂ ਨੇ ਉਹ ਚਿੱਠੀ ਪੜ੍ਹੀ। ਚਿੱਠੀ ਪੜ੍ਹ ਕੇ ਜੋ ਕੁਛ ਉਹਨਾਂ ਨੇ ਕੁਛ ਤੋਹਫੇ ਭੇਜੇ ਸੀਗੇ ਦੋਸਤਾਨਾ ਜੈਸਚਰ ਵਜੋਂ, ਉਹ ਵੀ ਵਾਪਸ ਕਰਤੇ, ਚਿੱਠੀ ਵੀ ਪਾੜ ਕੇ ਸੁੱਟਤੀ ਅਤੇ ਕਹਿਤਾ ਕਿ ਤੁਸੀਂ ਆਪਣੇ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ ਕਿ ਮਲਬੇ 'ਤੇ ਖੜ ਕੇ ਸਮਝੌਤੇ ਨਹੀਂ ਹੁੰਦੇ, ਕਿ ਅਸੀਂ ਪਹਿਲਾਂ ਦਰਬਾਰ ਸਾਹਿਬ ਨੂੰ ਦੁਬਾਰਾ ਬਣਾਉਣਾ, ਉਸਾਰਨਾ ਅਤੇ ਜੰਗ ਵਾਸਤੇ ਅੱਜ ਵੀ ਤਿਆਰ ਹਾਂ ਅਸੀਂ ਇਹਦੇ ਵਾਸਤੇ। ਜੋ ਅਬਦਾਲੀ ਨੂੰ ਇਹ ਮੈਸੇਜ ਮਿਲਿਆ ਤਾਂ ਉਹਦਾ ਇੱਕਦਮ ਹੈਰਾਨ ਹੋ ਗਿਆ ਉਹ ਵੀ ਕਿਸ ਕਿਸਮ ਦੀ ਸਪਿਰਟ ਹੈ। ਪਰ ਫਿਰ ਵੀ ਉੱਥੋਂ ਹਮਲਾ ਕਰਨ ਵਾਸਤੇ ਚੱਲਿਆ,
ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਉਹਨੇ ਮਲੇਰਕੋਟਲੇ ਜਾ ਕੇ ਹਮਲਾ ਕੀਤਾ ਸੀਗਾ ਸਿੱਖਾਂ ਤੇ, ਕਿੰਨਾ ਲੰਮਾ ਪਿੰਡ ਹੈ, ਅਰਟਿਲਰੀ ਤੋਪਾਂ ਨਾਲ ਲੈ ਕੇ ਗਿਆ, ਦੋ ਦਰਿਆ ਪਾਰ ਕੀਤੇ, 72 ਘੰਟਿਆਂ 'ਚ ਉੱਥੇ ਪਹੁੰਚ ਗਿਆ ਸੀ। ਸਿੱਖ ਵੀ ਹੈਰਾਨ ਹੋ ਗਏ ਸੀ, ਜਾਂ ਨੁਕਸਾਨ ਵੀ ਤਾਂ ਜ਼ਿਆਦਾ ਹੋਇਆ, ਕੋਈ ਸੋਚ ਨਹੀਂ ਸਕਦਾ ਸੀ ਇੰਨੀ ਤੇਜ਼ੀ ਨਾਲ ਉੱਥੇ ਪਹੁੰਚ ਜਾਊ। ਉਹੀ ਅਬਦਾਲੀ ਲਾਹੌਰ ਤੋਂ ਚੱਲਦਾ ਅੰਮ੍ਰਿਤਸਰ 36 ਘੰਟਿਆਂ 'ਚ ਪਹੁੰਚਦਾ, ਅੰਮ੍ਰਿਤਸਰ ਜਿਹੜਾ 5 ਘੰਟਿਆਂ ਦਾ ਰਸਤਾ ਸੀ, ਕਿਉਂਕਿ ਅੰਦਰੋਂ ਹਾਰ ਚੁੱਕਿਆ, ਉਹ ਟੁੱਟ ਚੁੱਕਿਆ। ਆ ਕੇ ਅਣਮੰਨੇ ਚਿਤਨਾ ਦਿਨੇ ਲੜਾਈ ਲੜੀ, ਉਸ ਦਿਨ ਕੁਦਰਤੀ ਸੂਰਜ ਗ੍ਰਹਿਣ ਸੀ ਮੁਕੰਮਲ, ਅਤੇ ਦਿਨੇ ਵੀ ਰਾਤ ਪਈ ਹੋਈ ਸੀ, ਬਹੁਤ ਗਹਿ ਗੱਡਵੀਂ ਲੜਾਈ ਹੋਈ। ਰਾਤ ਹੋ ਗਈ ਜਿਵੇਂ ਉਦੋਂ ਦਸਤੂਰ ਸੀ ਜੰਗ ਦੇ, ਦੋਵੇਂ ਫੌਜਾਂ ਆਪੋ ਆਪਣੇ ਟਿਕਾਣਿਆਂ ਨੂੰ ਚਲੀਆਂ ਗਈਆਂ ਕਿ ਅਗਲੇ ਦਿਨ ਫਿਰ ਦੇਖਾਂਗੇ। ਅਗਲੇ ਦਿਨ ਸਿੰਘ ਤਿਆਰ ਹੋ ਕੇ ਮੈਦਾਨ 'ਚ ਆਏ, ਅਬਦਾਲੀ ਕਿਤੇ ਨਹੀਂ ਸੀ, ਰਾਤੋਂ ਰਾਤ ਹਨੇਰੇ 'ਚ ਉੱਥੋਂ ਕੂਚ ਕਰ ਗਿਆ। ਇਹ ਅਬਦਾਲੀ ਦੀ ਜ਼ਿੰਦਗੀ ਦਾ ਪਹਿਲੀ ਪਛਾੜ ਸੀ, ਅਬਦਾਲੀ ਕਦੇ ਜੰਗ ਦੇ ਮੈਦਾਨ 'ਚੋਂ ਇਸ ਤਰ੍ਹਾਂ ਨਹੀਂ ਸੀ ਗਿਆ। ਸੋ ਮੈਂ ਕਹਿਣ ਤੋਂ ਭਾਵ ਇਹ ਕਿ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਨੇ ਕੌਮ ਨੂੰ ਕਿਸ ਤਰ੍ਹਾਂ ਇੱਕਮੁੱਠ ਕੀਤਾ, ਕਿਸ ਤਰ੍ਹਾਂ ਉਹਦੇ ਵਿੱਚ ਜੋਸ਼ ਅਤੇ ਸਾਰਾ ਭਰਿਆ ਸਪਿਰਟ ਭਰੀ, ਅਤੇ ਕਿਵੇਂ ਫਿਰ ਉਹਨਾਂ ਨੇ ਇਤਿਹਾਸ ਦਾ ਮਹਾਨ ਬਦਲਿਆ। ਪਰ 84 ਦੇ ਵਿੱਚ ਜੋ ਹਮਲਾ ਹੋਇਆ, ਉਹਦੇ ਵਿੱਚ ਕੌਮ ਏਕਤਾ ਵੀ ਹੋਈ ਪਰ ਨਾਲ ਸਪਲਿੱਟ ਵੀ ਹੋਈ। ਪਹਿਲੀ ਵਾਰ ਸਿੱਖਾਂ ਦੇ ਮਨ 'ਚ ਦੁਬਧਾ ਖੜੀ ਹੋਈ ਕਿ ਕਿਉਂ ਹੋਇਆ ਹਮਲਾ, ਜਿਹਨੇ ਕੀਤਾ ਉਹਦੇ ਨਾਲ ਸਾਡਾ ਰਿਸ਼ਤਾ ਕੀ ਹੈ। ਅਬਦਾਲੀ ਨਾਲ ਸਿੱਖਾਂ ਨੂੰ, ਇੱਕ ਵੀ ਸਿੱਖ ਨੂੰ ਕੋਈ ਸ਼ੰਕਾ ਨਹੀਂ ਸੀ ਕਿ ਇਹਦੇ ਨਾਲ ਸਾਡਾ ਰਿਸ਼ਤਾ ਕੀ ਹੈ। ਸਾਡਾ ਦੁਸ਼ਮਣ ਹੈ, ਉਹ ਦੁਸ਼ਮਣੀ ਕੱਢੀ ਹੈ, ਉਹ ਖਤਮ ਕਰਨਾ ਚਾਹੁੰਦਾ, ਅਸੀਂ ਖਤਮ ਹੋਣਾ। ਇਹ ਪਹਿਲੀ ਵਾਰ ਹੋਇਆ 84 ਦੇ ਵਿੱਚ ਜਦੋਂ ਸਿੱਖਾਂ ਦੇ ਇੱਕ ਹਿੱਸੇ 'ਚ ਇਹ ਸਵਾਲ ਖੜਾ ਹੋ ਗਿਆ ਕਿ ਕਿਤੇ ਸਾਥੋਂ ਤਾਂ ਕੋਈ ਗਲਤੀ ਨਹੀਂ ਹੋਊਗੀ, ਕਿਤੇ ਸਾਡੇ ਬੰਦਿਆਂ ਤੋਂ ਕੋਈ ਗਲਤੀ ਤਾਂ ਨਹੀਂ ਇਹੋ ਜਿਹੀ ਹੋਊਗੀ, ਕਿਉਂਕਿ ਆਪਣਿਆਂ ਨੇ ਕੀਤਾ ਨਾ। ਜੇ ਅਸੀਂ ਇਹ ਸੋਚਦੇ ਹੁੰਦੇ ਕਿ ਕਿਸੇ ਸੱਤ ਬਗਾਨੇ ਨੇ ਕੀਤਾ। ਸੋ ਇਹ ਸੀਗਾ ਸ਼ੌਕ ਐਂਡ ਡਿਸਬਲੀਫ। ਜਦੋਂ ਕੋਈ ਤੁਹਾਡਾ ਆਪਣਾ ਤੁਹਾਡੇ 'ਤੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਤਾਂ ਤੁਹਾਨੂੰ ਗੁੱਸਾ ਵੀ ਆਉਂਦਾ, ਪਰ ਨਾਲ ਜਿਵੇਂ ਇਹ ਲੱਗਦਾ ਜਿਵੇਂ ਵਿਸ਼ਵਾਸ ਵੀ ਨਹੀਂ ਹੁੰਦਾ ਵੀ ਇਹਨੇ ਕਿਉਂ ਕਰਤਾ, ਇਹ ਤਾਂ ਮੇਰਾ, ਇਹ ਤਾਂ ਸਾਡੇ ਆਪਣਾ। ਫਿਰ ਤੁਹਾਡੇ 'ਚ ਆਪਦੇ ਆਪ ਬਾਰੇ ਵੀ ਕਿਤੇ ਸ਼ੰਕਾ ਖੜਾ ਹੋ ਜਾਂਦਾ ਕਿ ਕਿਤੇ ਮੈਥੋਂ ਤਾਂ ਕੋਈ ਕੁਤਾਹੀ ਨਹੀਂ ਹੋਗੀ। ਸੋ ਇਹ ਕੌਮ ਦੇ ਵਿੱਚ ਪਹਿਲੀ ਵਾਰ ਸਵਾਲ ਖੜਾ ਹੋਇਆ, ਅਤੇ ਉਂਗਲਾਂ ਵੀ ਹੋਈਆਂ ਸੰਤ ਜਰਨੈਲ ਸਿੰਘ ਵੱਲ ਕਿ ਉਹਨੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਤੇ ਜਿਹਦੇ ਕਰਕੇ ਹਮਲਾ ਹੋਇਆ। ਸੋ ਇਹ ਇਤਿਹਾਸ 'ਚ ਪਹਿਲੀ ਵਾਰ ਸੀ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਵੀ ਹੋਇਆ, ਅਤੇ ਸਿੱਖਾਂ ਦੇ ਵਿੱਚ ਇਹ ਵੀ ਸਵਾਲ ਖੜਾ ਹੋ ਗਿਆ ਕਿ ਸਾਡੇ ਆਪਦੀ ਕਿਸੇ ਗਲਤੀ ਕਰਕੇ, ਸਾਥੋਂ ਆਪਦੀ ਕਿਸੇ ਕੁਤਾਹੀ ਕਰਕੇ ਇਹ ਹਮਲਾ ਹੋ ਗਿਆ, ਜਿਹਦੇ ਕਰਕੇ ਜਿਸ ਕਿਸਮ ਦੀ ਕੌਮ 'ਚ ਏਕਤਾ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ, ਕੌਮ 'ਚ ਦੁਫੇੜ ਹੋਇਆ। ਉਸ ਤੋਂ ਬਾਅਦ ਕੀ ਚੱਲਿਆ ਤੁਹਾਡੇ ਸਭ ਦੇ ਸਾਹਮਣੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਮੈਂ ਇਸ ਗੱਲ ਬਾਰੇ ਇਹਨੂੰ ਕੰਮ ਕਰਨਾ ਸੀ ਕਿ ਸਮਝੀਏ ਗੱਲ ਕੀ ਹੈ ਇਹ, ਤਾਂ ਉਹਦੀ ਜਿਹੜੀ ਕੇਂਦਰੀ ਹਸਤੀ ਆ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਅਤੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ ਕਦੇ ਜ਼ਿੰਦਗੀ 'ਚ ਮੇਰੀ ਮੁਲਾਕਾਤ ਨਹੀਂ ਸੀ ਹੋਈ, ਰਾਦਰ ਮੈਂ ਵੀ ਉਹਨਾਂ 'ਚੋਂ ਸੀ ਜਿਹੜੇ ਉਹਦੇ ਬਹੁਤ ਕੱਟੜ ਵਿਰੋਧੀ ਸੀ। ਜਿੰਨਾ ਚਿਰ ਉਹ ਸ਼ਹੀਦ ਨਹੀਂ ਹੋਏ ਮੈਂ ਉਹਦੇ ਵਿਰੋਧੀ ਦੀ ਕਤਾਰ 'ਚ ਸੀ। ਜਦੋਂ ਸ਼ਹੀਦ ਹੋ ਗਏ ਤਾਂ ਮੇਰਾ ਨਜ਼ਰੀਆ ਬਦਲਿਆ, ਸਤਿਕਾਰ ਪੈਦਾ ਹੋਇਆ, ਪਰ ਫਿਰ ਵੀ ਇੱਕ ਇਹ ਸੀ ਕਿ ਸਮਝਿਆ ਜਾਵੇ ਸੰਤ ਜਰਨੈਲ ਸਿੰਘ ਕੌਣ ਸੀ ਕੀ ਸੀ। ਉਹਦੇ ਵਾਸਤੇ ਫਿਰ ਇਹ ਸੀ ਕਿ ਜੋ ਵੀ ਉਹਦੇ ਬਹੁਤ ਨੇੜੇ ਰਹੇ ਨੇ ਉਹਨਾਂ ਨਾਲ ਮੁਲਾਕਾਤਾਂ ਕਰੋ। ਮੈਂ ਉਹ ਲੰਮੀਆਂ ਮੁਲਾਕਾਤਾਂ ਕੀਤੀਆਂ ਜਿਹਦਾ ਵੀ ਪਤਾ ਲੱਗਿਆ ਕੋਈ ਨੇੜੇ ਰਿਹਾ, ਹਰ ਇੱਕ ਨੇ ਆਪਣਾ ਆਪਣਾ ਵਰਸ਼ਨ ਦਿੱਤਾ। ਉਹਦੇ 'ਚ ਤੁਸੀਂ ਮੇਕਆਊਟ ਕਰਨਾ ਵੀ ਗੱਲ ਕੀ ਸੀ, ਉਹ ਕਿਉਂ ਹਮਲਾ ਕਿਉਂ ਹੋਇਆ। ਹੁਣ ਜਿਹੜੀ ਇਹ ਗੱਲ ਹੈ ਨਾ ਕਿ ਅਸੀਂ ਸਿੱਖਦੇ ਹਾਂ ਕਿ ਨਹੀਂ ਕੋਈ ਸਬਕ, ਇਹ ਬਹੁਤ ਜ਼ਰੂਰੀ ਹੈ। ਹੁਣ ਸਰਦਾਰ ਬੀਪੀ ਸਿੰਘ ਹੋਰਾਂ ਨੇ ਆਪਣੇ ਇੱਕ ਵਿਚਾਰ ਰੱਖੇ, ਹਰ ਇੱਕ ਨੂੰ ਆਪਣੇ ਆਪਣੇ ਵਿਚਾਰ ਰੱਖਣ ਦਾ, ਕਿਉਂਕਿ ਆਪਾਂ ਨੂੰ ਇਹ ਸਤਿਕਾਰ ਕਰਨਾ ਚਾਹੀਦਾ, ਵੱਖੋ ਵੱਖਰੇ ਵਿਚਾਰ ਹੋ ਸਕਦੇ ਨੇ ਨਜ਼ਰੀਏ ਦੇ, ਅਤੇ ਉਹ ਆਪਾਂ ਨੂੰ ਇੱਥੇ ਬੜੇ ਦੋਸਤਾਨਾ ਮਾਹੌਲ ਦੇ ਵਿੱਚ ਡਿਸਕਸ ਵੀ ਹੋਣੇ ਚਾਹੀਦੇ ਨੇ। ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਅਸਲ 'ਚ ਜੇ ਅਸੀਂ ਆਪਣੀ ਕਾਬਲੀਅਤ ਇੰਨੀ ਵਧਾ ਲਈਏ, ਅਸੀਂ ਉੱਚੇ ਅਹੁਦਿਆਂ 'ਤੇ ਪਹੁੰਚ ਜਾਈਏ, ਆਪਦੇ ਨੈਤਿਕ ਕਿਰਦਾਰ ਨੂੰ ਐਡਾ ਬੁਲੰਦ ਕਰ ਲਈਏ, ਸਾਨੂੰ ਦੁਨੀਆ ਦੀ ਕੋਈ ਤਾਕਤ ਕੁਛ ਨਹੀਂ ਕਰ ਸਕਦੀ। ਇਹਨੂੰ ਕਹਿੰਦੇ ਨੇ ਪੋਲੀਟਿਕਸ ਆਫ ਮੋਰਲ ਰਿਸਪੋਂਸੀਬਿਲਿਟੀ, ਕਿ ਸਾਡੇ ਆਪਣੇ 'ਤੇ ਹੀ ਹੈ, ਜੇ ਅਸੀਂ ਆਪਦੀ
आपके किरदार को बुलंद कर लीए तो सानू कौन कुछ कर लू। सो इस किस्म की थिंकिंग ये विचार हो सकता है। मैं कहना जदों कौमां नाल वड्डे हादसे वापरदे उदों बहुत डूंगा जाके सोचना चाहिए। कल्ले आपके तजर्बे तो नहीं दुनिया के, तो दुनिया के बड़े अमीर तजर्बे पए, ये होनी होर भी बहुत कौमां नाल वापरी है। सो मैं की कीता, मैं यहूदियों का सारा वर्तारा समझन की कोशिश की, क्योंकि यहूदियों नाल जो होया उदा बहुत कुछ साडे नाल मिलता। हुण यहूदियों के विचों जिहड़ी लियाकत की गल है, दुनिया की कोई कौम उन्हां दा मुकाबला नहीं कर सकती। तुसी लिस्ट पढ़ लो नोबल प्राइज विनर्स की, 90% यहूदी दिसणगे विच। उस मौके जर्मनी के राज अंदर सब तो उच्चे अहुदिआं ते आइनस्टीन उदों ही सी। किहड़ा साइंसदान है, किहड़ा विद्वान है, किहड़ा जरनैल है, किहड़ा लायक बंदा जिहड़ा यहूदी नहीं सी। यहूदियों वाला पद्धर तो असी कदे भी हासिल नहीं कर सकते। जिहड़ी कौम दी उही धाक पई हुई सी सारे खेत्र दे विच, अमीरी पक्षों, बिजनेस पक्षों, लियाकत पक्षों, पढ़ाई पक्षों, हर पक्ष तो वह बुलंदी ते सी, पर इहदे बावजूद जो कुछ उन्हां नाल होया कोई सोच भी नहीं सकता सी। इहदा साडे कोल कोई जवाब चाहिए, क्यों? क्योंकि असी अज आपके संकट की गल करनी है ना, कुछ सीखना है, तो असी यह नहीं भी साढ़े मन च जो आ गया बस वह गल तो आप बना लीए पक्की। मन च जो आया उन्हों भी सोचो, पर देखो दुनिया च होर किन्ने कुछ थावां ते होया, अज होर किन्ने लोगों नाल हो रहा है, आप उत्थों देखो। सो यहूदियों ने की किया ते असी की किया, हुण यह भी देखने की लोड़ है। जदों यहूदियों नाल यह वर्तारा वापरिया उस तो बाद उन्होंने हर खेत्र दे विच बहुत डूंगा उतर के सोच विचार कीती कि इहनू समझिए गल की हो गई है, क्योंकि टोटली अनएक्सपैक्टेड सी। जर्मनी च तो कदे सोच नहीं सकते सी। अजे जदों होर यूरोप के यहूदी रौला पाउंदे सी कि साडे नाल वितकरा हो रहा है, पोलैंड दे कहिंदे सी, जां ईस्टर्न यूरोप के यहूदी कहिंदे सी, रूस दे कहिंदे सी, तां जर्मनी के यहूदी उन्हां नूं कहिंदे सी कि वी आर डिफरेंट फ्रॉम यू, तुहाडी समस्या हो सकती है, सानू तो जिहड़ा कैसर है, कैसर सीगा जिहड़ा सरकार दा मुखी जर्मनी दा, सानू तो वह खाने की दावत ते बुलाउंदा, असीं तो उहदे नाल बह के खाने खाने आ। साडे तां रुतबा वह है जर्मनी दे विच, किसी पक्षों भी कोई डिस्क्रिमीनेशन का मामला ही कोई नहीं। आखिरी दम तक वह कहिंदे रहे, एक अलूजन पाल लिया अपने बारे, उस अलूजन दे विच रहे। जदों वह अलूजन टुटिया तां वह बेदिल नहीं होए, उन्होंने फिर उस तरह जिवें इंटैलीजेंट बंदे रिस्पोंड करते हैं, उन्होंने उस तरह किया कि लैट अस ट्राई टू अंडरस्टैंड इट कि दोबारा ना वापर जाए कि उन्होंने विद्वाना ने टीमों दीम उन्होंने किताबा जो देखो भी कोई गिनती नहीं जिन्हिया किताबा उन्होंने लिखती, जिन्हिया फिल्मा उन्होंने बनाती कोई गिनती नहीं की जा सकती एंड स्टैंडर्ड दियाँ। जो कुछ उन्होंने म्यूजियम बनाए ज होर सारा कुछ वह सब के सामने है। सो उन्होंने ऐसी भी गल की हुई, वो इस सिट्टे ते पहुंचे कि जिहड़ा साडा ये अलूजन सी कि असी बहुत लायक हाँ, असी तो बहुत उच्चे रुतबिआं ते बैठे हाँ, ये लियाकत ते रुतबे जदों तसब की लहर चलती है ना कोई हिंसा की, उहदे सामने उदों कोई नहीं इन्हां चीज़ां नूं देखदा। साडे अपने सामने जनरल अरोड़ा, जगजीत सिंह अरोड़ा, जिहनूं कुछ चिर पहलां देश ने कौम का हीरो कहा, देश का 84 ਦੇ ਵਿੱਚ ਉਹਨੇ ਆਪਣੇ ਗੁਆਂਢੀ ਦੇ ਘਰੇ ਛੁਪ ਕੇ ਜਾਨ ਬਚਾਈ ਸੀ। ਏਅਰ ਮਾਰਸ਼ਲ ਅਰਜਨ ਸਿੰਘ ਤੋਂ ਵੱਡਾ ਸੀ ਬੰਦਾ ਕੌਣ ਪੈਦਾ ਕਰ ਲਾਂਗੇ, ਉਹਦਾ ਪੜ੍ਹ ਕੇ ਦੇਖੋ ਉਹ ਕੀ ਕਹਿੰਦਾ ਹੈ। ਮਤਲਬ ਕਿਵੇਂ ਚੋਰਾਂ ਵਾਂਗੂ ਛੁਪ ਕੇ ਜਾਨ ਬਚਾਉਣੀ ਪਈ ਉਸ ਕੌਮ ਦੇ ਹੀਰੋ ਨੂੰ, ਕਿਉਂ? ਕਿਉਂਕਿ ਸਿੱਖ ਹੈ ਉਹ। ਸੋ ਇਹ ਜਿਹੜਾ ਇਲੂਜਨ ਹੈ ਮਹਿੰਗੇ ਬੜੇ ਪੈਂਦੇ ਹਰ ਕੌਮ ਨੂੰ ਪਏ। गल की वापरती है, यहूदिया ने भी यह सिट्टा कढ़िया कि जिहड़ी थोड़ी राज सत्ता है, जिहड़ी मजोरिटी है, जिहदे हाथ च ताकत है, जे उहदे विच कोई जेनोसाइडल इंपल्स काम कर रही है,
नसल कुशी की कोई लुकमी तरंग है कोई, वह हर वेले नहीं एक्टिवेट होंगी, होंगी हर रोज कतलेआम नहीं होंगे कदे। की होंगे कि नॉर्मल पीड़ तुहानू पता नहीं लगता, अंदर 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 ताकत फटती रहती है। एक मूमेंट आता मूमेंट ऑफ स्ट्रैस या संकट जो तो खुल के प्रगट होंगी है। जे तुसी उहदे पहले रूप नूं नहीं पछाणदे तां मौके ते तुसी कुछ नहीं कर सकते। यह यहूदियां ने सिट्टा कढ़िया, वह कहिंदे अचानक कुछ नहीं होया। 1933 च कानून बनने शुरू हो गए सी, 33, 34, 35, 36 एक कानून बनया, दूजा बनया, तीजा बनया डिस्क्रिमीनेशन दे। कहिंदे असीं यही सोची गए भी चलो कोई नहीं, इन्ना समझौता कर लैंदे आ, फिर की है। एक डिस्क्रिमीनेशन झल्लिया, दूजा झल्लिया, तीजा झल्लिया, यह एक प्रोग्रेशन हुंदा, गल बिल्डअप हुंदी जांदी है, हुंदी जांदी है। इको मौका आउंदा फिर जिथे जाके वह खुल के प्रगट हुंदी है। सो मौके की राज सत्ता ते जिहदे नाल तुहानू रहना पै रहा, हुण मैं नहीं कहिंदा कि असीं इत्थे रहना नहीं, रहना है, पर एक चेतन सिटीजन होण दे नाल। ते जे तुहानू जे जिहड़ी इत्थों की बहु गिणती है उहदी मानसिकता का तो उहदे सुभाअ दा, उहदे किरदार दा, उहदियां रुचियां दा, उहदियां प्रवृत्तियां दा नहीं पता होगा, तो असीं आपदे किसी इल्यूजन दे विच भरमां दे विच जिउवांगे तो असीं कल नूं फिर कितें खता खा सकते। क्योंकि जिथों जिहड़ी इह गल आउंदी है, असीं इह कह दिंदे आ कि बाकी सारे हिंदू इक्को जिहे नहीं, आपां सारे कहिंदे आ, कौन कहिंदा कि सारे हिंदू इक्को जिहे नहीं, पर सारे इक्को जिहे होण दी लोड़ नहीं हुंदी। मैं कहना जे 100 चों 80 भी हैगा एक लाइन च काम कर रहा है, 20 बंदे बहुत चंगे होण, वो थोनू बचा नहीं सकणगे। मुगलां वेले सारे ही मुसलमान इक्को जे नहीं सी, पीर बुद्धू शाह मुसलमान ही सी, किवें आपदे पुत्र भी वार ते गुरु साहब दे पक्ष चों आया। मियां मीर मुसलमान ही सी, अनेकां उदाहरणां तुसीं लै सकदे हो, पर वह मुगल स्टेट का खासा थोड़ा बदलता उन्होंने। तो देखना की हुंदा है, साडे सामने बहुत कुछ वापर रहा हुंदा है। आज भी अज पतितपणे की समस्या है, एजुकेशन की घाट है, जेडे बैकवर्ड सैक्शन उन्होंने नाल लैन, अनेकां प्रॉब्लम है। इस गल च कोई रौला नहीं, एक नहीं प्रॉब्लम, बड़िया तय हैं साडे सामने समस्यावां दीआं, सारे भी आह खतरा आह खतरा है, पर उहदा केंद्र लभना पऊ किते, जिहनूं की लिंक कहने आ, जिहड़ी ताणी हुंदी है ना उलझी हुई, उस नूं तुसीं जिथों मर्जी हथ पा के नहीं सुलझा सकते। एक कोई इहो जिहा नुकता हुंदा जिहनूं की लिंक कहने आ, जिन्ना चिर असीं की लिंक नूं नहीं बुझदे असीं उह ताणी नूं सुलझा नहीं सकते। सो पॉलिटिक्स दा जिहड़ा सेंट्रल गल उह है वी ट्राई टू अंडरसटैंड की लिंक, कित्थों हथ पाईए, सब कुछ करन वाला है उह होऊगा एक खास रिलेशन च रख के। सो मेरा कहण तों भाव इह है कि सानू इत्थे रहिंदे होए बिल्कुल किसी भरम च नहीं रहना चाहिए, अपनी लियाकत भी वधाउणी चाहीदी है। एजुकेशन दे सारे खेत्रां च इस गल च कोई रौला नहीं कि सानू अगे वधना चाहिए, उहदे नाल साडा काफ़ी हद तक बचाव हो जू, पर अल्टीमेटली ये गल सानू जाननी पऊगी कि जो हिंदू मजोरिटी है उहदे विच किस किस्म की इंपल्स काम कर रही है। पता नहीं तुसीं मतलब रोज़ देखो ना, तुसीं टीवी ते हो रही बहसा देखो, किन्नी नफरत ते किन्नी हिंसा उन्हां दे बोलां चों, वो धौंस एरोगेंस वध रही है, दिनों दिन बिल्डअप होई जा रही है। ये भुल जो बीजेपी ते कांग्रेस, बीजेपी आ गई तो हिंदू शॉप आ गया फासिज्म, ते जे कांग्रेस आ गई तो जे जमहूरीयत होगी, ये सब पोलीटिकल फ्रंट है। वो अंडरसटैंड करो हिंदू मानसिकता, उहदा हुण कारण की है, उहनां दे मन च वसिया पिया कि असीं देश दे मालक हां, साडा देश है, ते जिहड़ा इहदे खिलाफ कोई बोलदा है, देश दे खिलाफ ना भी बोले, सिख देश दे खिलाफ थोड़ा बोलदे ने, पर कित्थे बोलते सिखां जदों गल शुरू कीती आपदियां मंगां देख लो, धर्म युद्ध मोर्चे दियां किहड़ी मंग आ जिहड़ी देश दे खिलाफ है, स्वै रख्या की गल ही है ना, भी असीं इस देश दे अंदर रहिंदे होए आपदे धर्म की जिहड़ा आत्मक सरूप आ उहनूं सुतंत्र ते स्पष्ट रखना चाहुंदे आ, जिवें सानूं गुरु साहब ने सिरजिया असीं तुहानूं उवें बेदाग रखना चाहुंदे आ। इह सिख दे मन चों कोई कढ नहीं सकदा, कतल जिन्ने मर्जी कर लैण, इतिहास होर बथेरे होए, यही गल सिखां नूं बचाई बैठी है।
ਇਹ ਸਿੱਖਾਂ ਦੇ ਖੂਨ ਤੇ ਯਕੀਨ ਦਾ ਪਾਰਟ ਬਣ ਚੁੱਕੀ ਹੈ ਕਿ ਅਸੀਂ ਸਾਡੇ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਸਾਨੂੰ ਸਿਰਜਿਆ ਉਹਨੂੰ ਉਸ ਤਰ੍ਹਾਂ ਹੀ ਉਸੇ ਖਾਲਸ ਰੂਪ ਦੇ ਵਿੱਚ ਉਹਦੀ ਉਹ ਆਤਮਕ ਸਰੂਪ ਉਹਦਾ ਉਹ ਸੁਤੰਤਰ ਰੱਖਣਾ। ਹੁਣ ਇਹ ਦੇਸ਼ ਦੇ ਖਿਲਾਫ ਕਿਵੇਂ ਹੋ ਗਿਆ, ਇਹ ਗੱਲ ਸਹਿਣ ਕਿਉਂ ਨਹੀਂ ਹੁੰਦੀ, ਆਪਾਂ ਨੂੰ ਸਮਝਣ ਦੀ ਇਹ ਲੋੜ ਹੈ। ਹੁਣ ਦਰਬਾਰ ਸਾਹਿਬ ਤੋਂ ਇਹ ਮੰਗ ਸੀ ਵੀ ਦਰਬਾਰ ਸਾਹਿਬ ਤੋਂ ਗੁਰਬਾਣੀ ਕੀਰਤਨ ਰਿਲੇਅ ਕਰਨ ਦੀ ਸਾਨੂੰ ਟਰਾਂਸਮੀਟਰ ਲਾਇਆ ਜਾਵੇ। ਕਿੰਨੇ ਗ੍ਰਿਫਤਾਰੀਆਂ ਹੋਈਆਂ, ਗੋਲੀਆਂ ਚੱਲ ਗਈਆਂ, ਕਰਫਿਊ ਲੱਗ ਗਏ ਅਤੇ ਆਹ ਹੁਣ ਉੱਥੋਂ ਹੋ ਹੀ ਜਾ ਰਿਹਾ ਨਾ ਪ੍ਰਸਾਰਣ। ਅਤੇ ਜੇ ਇਹ ਗੱਲ ਉੱਦੀ ਮੰਨ ਲਈ ਜਾਂਦੀ ਮਸਲਾ ਹੱਲ ਨਹੀਂ ਸੀ ਹੋ ਸਕਦਾ, ਕਿੰਨੀਆਂ ਗੱਲਾਂ ਨੇ ਇਸ ਕਿਸਮ ਦੀਆਂ। ਸੋ ਜਿਹੜਾ ਇਹ ਰਵੱਈਆ ਨਾ ਇੱਕ ਧੌਂਸਗਿਰੀ ਵਾਲਾ, ਹੰਕਾਰ ਬਹੁ ਗਿਣਤੀ ਦਾ ਕਿ ਅਸੀਂ ਆ ਬਹੁ ਗਿਣਤੀ 'ਚ, ਸਾਨੂੰ ਜਿਵੇਂ ਠੀਕ ਲੱਗੂ ਅਸੀਂ ਉਵੇਂ ਚੱਲਾਂਗੇ। ਅਤੇ ਜਦੋਂ ਬਹੁ ਗਿਣਤੀ 'ਚ ਹੰਕਾਰ ਆ ਜੇ ਤੁਹਾਡੀ ਲਿਆਕਤ ਕੁਛ ਨਹੀਂ ਕਰ ਸਕਦੀ, ਤੁਹਾਡਾ ਬਚਾਅ ਨਹੀਂ ਕਰ ਸਕਦਾ। ਸੋ ਟਰਾਈ ਟੂ ਆਈਡੈਂਟੀਫਾਈ ਇਟ, ਉਹਦੇ ਖਿਲਾਫ ਸੰਘਰਸ਼ ਕਰੋ। ਹਿੰਦੂ ਸਮਾਜ ਮੋਨੋਲਿਥਿਕ ਨਹੀਂ, ਉਹ ਸਾਰਾ ਇੱਕੋ ਜਿਹਾ ਨਹੀਂ, ਉਹ 'ਚ ਬੜੀਆਂ ਪਰਤਾਂ ਨੇ। ਜਿੰਨਾ ਵੀ ਜਿਹੜਾ ਅਸੀਂ ਲੋਅਰ ਕਹਿ ਦਿੰਦੇ ਹਾਂ, ਬੈਕਵਰਡ ਕਲਾਸਿਸ ਜਾਂ ਹੋਰ ਸਾਰੀਆਂ, ਉਹ ਸਾਡੇ ਨਾਲ ਜੁੜ ਸਕਦੀਆਂ। ਸਾਨੂੰ ਕੋਈ ਸਟ੍ਰੈਟਜੀ ਬਣਾਉਣੀ ਪਊ ਕਿ ਅਸੀਂ ਇਸ ਦੇਸ਼ 'ਚ ਰਹਿ ਕੇ ਆਪਦੀ ਰੱਖਿਆ ਕਿਵੇਂ ਕਰਨੀ ਹੈ। ਉਹਦੇ 'ਚੋਂ ਇੱਕ ਬਹੁਤ ਵੱਡਾ ਇਹ ਹੋਊ ਕਿ ਹਿੰਦੂ ਸਮਾਜ ਦੇ ਉਹ ਪੀੜ ਦੇ ਹਿੱਸੇ ਜਿਹੜੇ ਖੁਦ ਜਬਰ ਦਾ ਸ਼ਿਕਾਰ ਨੇ, ਅਸੀਂ ਉਹਨਾਂ ਵੱਲ ਸਾਡਾ ਰਵੱਈਆ ਕੀ ਹੈ, ਉਹ ਇੱਕ ਸਾਡੀ ਬਹੁਤ ਵੱਡੀ ਢੋਈ ਬਣਨਗੇ। ਬਾਕੀ ਜਿਹੜੀਆਂ ਹੋਰ ਦੇਸ਼ ਦੀਆਂ ਘੱਟ ਗਿਣਤੀਆਂ ਨੇ ਜਾਂ ਹੋਰ ਸਾਰੇ ਉਸ ਤਰ੍ਹਾਂ ਟਾਈਮ, ਅੱਛਾ, ਕਿਉਂਕਿ ਮਸਲਾ ਜਿਹੜਾ ਹੈਗਾ ਇਹ ਕਹਿਣ ਨੂੰ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਤਾਂ ਭਾਵੁਕਤਾ ਨਾਲ ਸੋਚਣ ਵਾਲੀ ਗੱਲ ਹੈ, ਇਹ ਕੋਈ ਭਾਵੁਕਤਾ ਵਾਲੀ ਗੱਲ ਨਹੀਂ। ਪਰ ਜੇ ਅਸੀਂ ਅਜੇ ਵੀ ਕੁਛ ਨਾ ਸੋਚਿਆ, ਕਿਉਂਕਿ ਮੈਂ ਫਿਰ ਇਸ ਗੱਲ 'ਚ ਯਹੂਦੀਆਂ ਦਾ ਇਤਿਹਾਸ ਪੜ੍ਹਿਆ, ਅਰਮੀਨੀਆਂ ਵਾਲਿਆਂ ਨਾਲ ਟਰਕੀ ਦੇ ਵਿੱਚ ਅਤੇ ਰੂਸ ਦੇ ਵਿੱਚ ਜਿੰਨੇ ਜ਼ੁਲਮ ਹੋਏ ਆ, ਬਹੁਤ ਲਾਇਕ ਨੇ ਉਹ। ਬਲਗਾਰੀਆ ਵਾਲਿਆਂ ਨਾਲ ਜਿੰਨਾ ਕੁਛ ਹੋਇਆ, ਗ੍ਰੀਕ ਵਾਲਿਆਂ ਨਾਲ ਟਰਕੀ ਦੇ ਵਿੱਚ ਜੋ ਕੁਛ ਵਾਪਰਿਆ, ਰਵਾਂਡਾ ਦੇ ਵਿੱਚ ਜੋ ਟੁੱਟਸੀ ਭਾਈਚਾਰੇ ਨਾਲ ਹੋਇਆ, ਤੁਸੀਂ ਜਗ੍ਹਾ ਜਗ੍ਹਾ 'ਤੇ ਜਿਹੜੀਆਂ ਨਸਲ ਕੁਸ਼ੀਆਂ ਚੱਲ ਰਹੀਆਂ ਨੇ, ਉਹਦੇ 'ਚ ਗੱਲ ਕੀ ਹੈ ਕਿ ਬਹੁ ਗਿਣਤੀ 'ਚ ਜਦੋਂ ਜੈਨੋਸਾਈਡਲ ਇੰਪਲਸ ਪੈਦਾ ਹੁੰਦੀ ਹੈ ਅਤੇ ਕਿਸੇ ਖਾਸ ਮੌਕੇ 'ਤੇ ਜਾ ਕੇ ਉਹ ਫਲੇਅਰ ਅਪ ਹੋ ਜਾਂਦੀ ਹੈ, ਉਹਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਇਹ ਮੰਨ ਲਓ ਕਿ ਬਹੁ ਗਿਣਤੀ ਹਿੰਦੂ ਵਰਗ ਤੋਂ ਭਾਵ ਜਿਹੜਾ ਅਪਰ ਕਾਸਟ ਹੈ, ਅਪਰ ਕਾਸਟ ਹੈ, ਉਹਨਾਂ 'ਚ ਬੜੇ ਪੁਰਾਣੀ ਇਹ ਗੱਲ ਸੁਪਰੀਮੇਸੀ ਕਿ ਅਸੀਂ ਸੁਪੀਰੀਅਰ ਹਾਂ, ਕਿਉਂਕਿ ਉਹਨੂੰ ਉਹਨਾਂ ਨੇ ਇੱਕ ਦੈਵੀ ਪ੍ਰਵਾਨਗੀ ਵੀ ਦਿੱਤੀ ਹੋਈ ਹੈ, ਜਿਵੇਂ ਡਿਵਾਈਨ ਸੈਕਸ਼ਨ ਲਈ ਹੋਈ ਹੈ ਕਿ ਸਾਨੂੰ ਤਾਂ ਰੱਬ ਨੇ ਸਿਰਜਿਆ ਹੀ ਇਸ ਤਰ੍ਹਾਂ, ਜਿਹੜਾ ਉਹ ਮਿੱਥ ਬਣਾਇਆ ਨਾ ਕਿ ਇੱਕ ਸਿਰ 'ਚੋਂ, ਬਾਜੂ 'ਚੋਂ ਅਤੇ ਜੰਘਾਂ 'ਚੋਂ ਅਤੇ ਪੈਰਾਂ 'ਚੋਂ, ਉਹ ਤੁਸੀਂ ਪੱਕੀਆਂ ਤਕਦੀਰਾਂ ਨਿਸ਼ਚਿਤ ਕਰਤੀਆਂ ਕੌਮਾਂ ਦੀਆਂ। ਹੁਣ ਜਿਹੜੇ ਬੰਦੇ ਇਹ ਸਮਝਦੇ ਕਿ ਸਾਨੂੰ ਤਾਂ ਰੱਬ ਨਹੀਂ ਇਸ ਤਰ੍ਹਾਂ ਸਾਜਿਆ ਹੋਇਆ, ਜਿੰਨਾ ਚਿਰ ਇਹ ਬਿਲੀਫ ਨਹੀਂ ਛੱਡਦੇ ਉਹ ਆਪਦਾ, ਇਹ ਗੱਲ ਉਹਨਾਂ ਦੇ ਵਾਰ ਵਾਰ ਮਨ 'ਚ ਉੱਠੂਗੀ। ਬੁੱਧ ਧਰਮ ਦਾ ਆਪਾਂ ਦੇਖ ਲਓ ਮਤਲਬ ਇੱਥੇ ਕੀ ਹਾਸ਼ਰ ਹੋਇਆ, ਹਾਲਾਂਕਿ ਜਦੋਂ ਅਸ਼ੋਕ ਦਾ ਰਾਜ ਆਇਆ ਸਹਿਣ ਕਰੀ ਗਏ, ਉਸ ਮੌਕੇ ਕੋਈ ਕਹਿ ਸਕਦਾ ਸੀ ਕਿ ਹਿੰਦੂ ਧਰਮ 'ਚ ਤਾਂ ਇੰਨੀ ਸਹਿਣਸ਼ੀਲਤਾ ਹੈ ਕਿ ਬੋਧੀ ਧਰਮ ਆ ਗਿਆ ਅਤੇ ਬੁੱਧ ਰਾਜ ਕਰ ਰਹੇ ਨੇ, ਗੱਲ ਹੀ ਕੁਛ ਨਹੀਂ। ਉਸ ਤੋਂ ਬਾਅਦ ਕਿਵੇਂ ਨਸਲ ਕੁਸ਼ੀ ਹੋਈ ਹੈ ਬੋਧੀਆਂ ਦੀ, ਸਾਰੇ ਹਿੰਦੁਸਤਾਨ 'ਚੋਂ ਮੱਠ ਸਾੜੇ ਗਏ ਨੇ ਬੋਧੀਆਂ ਨੂੰ, ਇੱਕ ਵਾਰ ਧਰਤੀ ਤੋਂ ਹੂੰਝ ਕੇ ਸੁੱਟਤਾ ਭਾਰਤ ਦੀ, ਅਤੇ ਬੁੱਧ ਧਰਮ ਜਾ ਕੇ ਦੂਜੇ ਦੇਸ਼ਾਂ ਦੇ ਵਿੱਚ ਫਲੋਰਿਸ਼ ਹੋਇਆ। ਸੋ ਕਿਸੇ ਵੀ ਵਰਗ ਦੀ ਜਿਹੜੀ ਇਹ ਨਾ ਉਹਦੀ ਅੰਦਰ ਉਹਦੇ ਇੰਪਲਸ ਕੀ ਕੰਮ ਕਰ ਰਹੀ ਹੈ, ਇਹ ਗੱਲ ਇਸਲਾਮ ਦੇ ਵਿੱਚ ਵੀ ਹੈ। ਦੂਜੇ ਪ੍ਰਤੀ ਫਲੈਕਸੀਬਿਲਟੀ ਜਿਹੜੀ ਹੈ ਨਾ ਕਿ ਦੂਜੇ ਨੂੰ ਸਹਿਣ ਕਰਨ ਦੀ, ਅੱਜ ਦੁਨੀਆ ਸਾਹਮਣੇ ਜਿਹੜਾ ਹੈਗਾ ਮੇਨ ਸੰਕਟ ਉਹ ਇਹੀ ਹੈ, ਕਿਉਂਕਿ ਦੁਨੀਆ ਨੂੰ ਤੁਸੀਂ ਇੱਕੋ ਰੰਗ 'ਚ ਨਹੀਂ ਰੰਗ ਸਕਦੇ, ਸੱਭਿਆਚਾਰਾਂ ਦੇ ਵਖਰੇਵੇਂ ਰਹਿਣਗੇ, ਅਲੱਗ ਅਲੱਗ ਨਸਲਾਂ, ਅਲੱਗ ਅਲੱਗ ਧਰਮਾਂ, ਅਲੱਗ ਅਲੱਗ ਸੱਭਿਆਚਾਰ ਬੋਲੀਆਂ ਅਤੇ ਅਲੱਗ ਅਲੱਗ ਵਿਰਾਸਤਾਂ ਵਾਲੇ ਲੋਕ ਇੱਥੇ ਵੱਸਦੇ ਨੇ ਧਰਤੀ 'ਤੇ, ਅਤੇ ਸ੍ਰਿਸ਼ਟੀ ਦਾ ਨਿਯਮ ਹੈ ਡਾਇਵਰਸਿਟੀ, ਸ੍ਰਿਸ਼ਟੀ ਨੇ ਸਾਜੀ ਇਸ ਤਰ੍ਹਾਂ ਕੁਦਰਤ, ਨਹੀਂ ਤਾਂ ਇੱਕੋ ਫੁੱਲ ਹੁੰਦਾ, ਅਲੱਗ ਅਲੱਗ ਫੁੱਲ ਕਿਉਂ, ਅਲੱਗ ਅਲੱਗ ਜੀਵ ਜੰਤੂ ਕਿਉਂ, ਹਰ ਪਾਸੇ ਦੇਖੋ ਡਾਇਵਰਸਿਟੀ ਹੈ ਅਤੇ ਡਾਇਵਰਸਿਟੀ ਵਿੱਚ ਹੀ ਸੁੰਦਰਤਾ ਸਾਰੀ, ਨਹੀਂ ਤਾਂ ਇੱਥੇ ਸ੍ਰਿਸ਼ਟੀ ਇੰਨੀ ਸੁੰਦਰ ਹੋ ਨਹੀਂ ਸਕਦੀ ਸੀ। ਸੋ ਜੋ ਬਾਇਓਡਾਇਵਰਸਿਟੀ ਦੀ ਗੱਲ ਕਰਦੇ ਹਾਂ ਉਹੀ ਕਲਚਰਲ ਡਾਇਵਰਸਿਟੀ। ਸੋ ਸ੍ਰਿਸ਼ਟੀ ਦਾ ਨਿਯਮ ਹੈ, ਇਹਦੀ ਕਦਰ ਕਰਨੀ ਚਾਹੀਦੀ, ਇਹਨੂੰ ਖਤਮ ਨਹੀਂ ਕਰਨਾ ਚਾਹੀਦਾ।
पर यह इंपल्स उठ रही है इस्लाम वालों नूं यह है कि एक भी काफर इस धरती से नहीं बचना चाहिए। नेचुरली उन्होंने जो भी हाथ च ताकत आऊ तो उन्होंने इंपल्स जागू। सो वह फलसफे देखो फलसफे किहड़े। हुण हिंदू धर्म बारे सानू यह एक भुलेखा बन जाता है कि वो इस किस्म की कट्टरता नहीं, वो बहुत फलैक्सीबिलिटी है, वो बहुत सहनशीलता। गल ये नहीं, गल स्ट्रैटजी की है। मुसलमान की करता है, वह फिजिकल एलीमीनेशन करता, विरोधी नूं सहन नहीं करता, उन्हें फिजिकली एलीमीनेट करता, जिसमानी खात्मा दा। हिंदू फिजिकल नहीं एलीमीनेशन नहीं करता, कल्चरल असिमीलेशन करता। एक तो किसी नूं पराया कह के परे धक्क देना, एक किसी नूं अपना कह के आपदे विच ही जज्ब कर लेना, यह भी उहदी होंद खत्म करन दी गल है। सो इट्स ए मोस्ट डेंजरस। हिटलर ने यह नहीं सी कीता, हिटलर दा एलीमीनेशन दा ही सिद्धा कि जिन्हें यहूदिया खत्म कर दो, कतल कर दो, कोई रौला ही नहीं उत्थे, किसी नूं कन्फ्यूज नहीं कोई। हिंदू दी स्ट्रैटजी नहीं, हिंदू दे फिर इहो जिहे टूल ने, इहो जोगतां ने, इहो जिहे मैथड्स ने जिहदे राहीं उह फिर उस दूजा जिहड़ा उह तों वक्खरा है उहनूं आपदे विच असिमीलेट कर लैंदा। ते पहला उहदा हथियार इह हुंदा है कि दूजे नूं डिफाइन पहलां आप करो। जिवें किसी बहुत वड्डे फिलासफर ने यह गल कही है, द रूल इन द एनीमल किंगडम इज ईट और बी ईटन, इन द ह्यूमन किंगडम डिफाइन और बी डिफाइन। जानवरों का तो यह है भी जां तुसी वड्डा छोटे नूं खा जे ते जां ओह तुहानूं खा जो। इत्थे की वापरदा है भी जां तां तुसी आपदे आप नूं आप डिफाइन करो ते नहीं फिर तुहानूं अगला डिफाइन करो भी तुसी कौन। यह एक मैथड है कि सिख गुरु कौन सी, उन्हां दा फलसफा की सी, सारा इतिहास की है, सिखां नूं की करना चाहिए। यह हिंदू डिफाइन कर रहे, कदे सिख ने कितें डिफाइन किया मुसलमान हिंदू नूं भी हिंदू धर्म की है, हिंदू इतिहास ऐ होना चाहिए, हिंदुओं नूं इस तरह बिहेव करना चाहिए, कोई किताबां दिखाओ लिखिया हुई। सिखां ने हिंदू धर्म ते किताबां लिखिया होन, बड़ियां रेयर होणगियां। ते हिंदुआं दे तुसीं अखबारां दे आर्टिकलां तों लैके आए दिन वो सानू मल सिखा रहे भी तुसीं असल च आओ, सिख गुरु तां आ सी, तुसीं उहनूं पछाण ही नहीं सके। सो ये जी है भी कोई दूजा सानू आके डिफाइन करे, ये एक ढंग है। थोनू की समझ रहा है भी इनू अकल नहीं, इन्नी भी आपदे आप नू इनू पता लग जाए मैं की हाँ, मैं दसदा तू की हाँ। ये एक पावर रिलेशनशिप है, पावर रिलेशनशिप डोमीनेशन का। एडू वड्डा वितकरा होर की हो, मैं थोनू मैं अनेक उदाहरण दे सकदा। जदों भी कोई घटना आउंदी है, यादगार बनाउणी है कि नहीं बनाउणी, दरबार साहब च असी हुण आपां हिंदुआं दे मामले च कित्थे दखल दिता, जो मर्जी आपदियां यादगारां बनाओ भी तुसीं, तुहानूं की तकलीफ हो रही है। साडा एक विरसा है, साडी रवायत है भी जिन्हें भी दरबार साहब ते जदों हमला होया असीं उहदी याद रखदे हां, जो उहदे शहीद होए, बाबा दीप सिंह दी बणी है, बाबा गुरबख्श सिंह दी बणी है। सो एडा वड्डा है साडे नाल धक्का होया, बेइंसाफी होई, ते सानूं उहदी यादगार बनाउण दी इजाज़त। ते किन्ना मतलब वह आर्गूमेंट देख लो, दलील किन्निया कच्चिया देंदे कि यह जख्म मुड़ के उचेड़े नहीं जाने चाहिए, ये गल्लां नूं भुल जाओ। कहने जलियांवाले बाग नूं क्यों नहीं भुलते, फिर क्यों हर साल उत्थे जाने श्रद्धांजलियां भेट करन, वह यादगार वह यादा क्यों रखिया गोलियां के निशान अजे तक सामभ के, क्यों बार बार वह नफरत भड़काई जा रही है, वह भी तो मानवता के किस्से खिलाफ ही है। सो जी ये है ना पॉलिटिक्स भी की असी याद रखना की भुलना, यह भी एक पॉलिटिक्स है। सो ये सिखां दी लड़ाई है, इत्थे असी असी साडे आपदे मामले, साडे मामले च दूजा आपदे असी उन्होंने मामले च दखल नहीं दिंदे। जदों दो भाईचारियां ने कट्ठे रहना है तो उहदी कोई मर्यादा तय करनी पऊ ना। आपां घरां च वी देखदे हां, दो भरा जदों कट्ठे रहिंदे ने तो उत्थे कोई ना कोई मर्यादा सैट होई हुंदी है, लिखती नहीं कुछ हुंदा, लिखती होई हुंदी है। ते जे चौथे दिन मैं कहां किसे जाके अपने भरा दे भी तू तो आ खाई जाना, तू आ ना खाया कर, तू इस तरह ना करया कर, तेनू आ गड्डी लैण दी की लोड़ सी, जिहड़ी इन्नी दखलअंदाजी है वह फैल नहीं चलूगी वो सांझ। सो ये अज दुनिया के डिबेट चल रही है दुनिया भर के विद्वाना च कि अज मानवता सामने जिड्डा जिड्डियां, क्योंकि एक बार तो दुनिया के जिहड़े हैगे विद्वान कह लो जां जिहड़े पछमी सभ्यता है उहनूं इह भुलेखा हो गया सी
कि पिछलियां जो जंगा हुईयां खून खराबे हुए धर्म दे करके हुए कि धर्मां करके जंगा हुईयां धर्मां करके इत्थे खून खराबे हुए ते जदों दुनिया धर्म तो मुक्त हो जू इन्नी अनलाइटनड हो जूगी ते उदों इह गल्लां खत्म हो जाणगियां। ਉਹ ਤੁਸੀਂ ਦੇਖ ਲਓ ਧਰਮਾਂ ਨੇ ਤਾਂ ਕੁਛ ਵੀ ਨਹੀਂ ਸੀ ਕੀਤਾ ਪਿਛਲੇ 50-100 ਸਾਲਾਂ ਦੇ ਵਿੱਚ, ਅੱਜ ਵੀ ਕੀ ਹੋ ਰਿਹਾ, ਦੁਨੀਆਂ ਦਾ ਕਿਹੜਾ ਕੋਨਾ ਹੈ ਜਿੱਥੇ ਹਿੰਸਾ ਨਹੀਂ ਹੋ ਰਹੀ ਰੋਜ਼ ਖਬਰਾਂ, ਕਿਹੜਾ ਕੋਨਾ ਜਿੱਥੇ ਜੁਰਮ ਪਹਿਲਾਂ ਨਾਲੋਂ ਕਿਤੇ ਭੈੜੇ ਹੋ ਰਹੇ। ਸੋ ਜਿਹੜਾ ਇਹ ਸੀ ਨਾ ਵੀ ਧਰਮ ਤੋਂ ਮੁਕਤ ਹੋ ਕੇ ਅਤੇ ਜਦੋਂ ਅਸੀਂ ਮਤਲਬ ਸਾਡੇ ਗਿਆਨ ਹੋ ਜੂ, ਸਾਨੂੰ ਵਿੱਦਿਆ ਦਾ ਅਤੇ ਮੋਰੈਲਿਟੀ ਦਾ ਜਾਂ ਕਿਰਦਾਰ ਦਾ ਕੋਈ ਸੰਬੰਧ ਨਹੀਂ। ਬੰਦਾ PhD ਕਰਕੇ ਬਹੁਤ ਕਮੀਨਾ ਜ਼ਾਲਮ ਹੋ ਸਕਦਾ, ਲਾਲਚੀ ਹੋ ਸਕਦਾ, ਹਥਿਆਰਾ ਹੋ ਸਕਦਾ, ਬਹੁਤ ਵਹਿਸ਼ੀ ਹੋ ਸਕਦਾ PhD ਕਰਕੇ ਵੀ। ਇੱਕ ਡੰਗਰ ਚਾਰ ਦਾ ਬਿਲਕੁਲ ਸਧਾਰਨ ਆਦਮੀ ਉਹ ਪੁੱਜ ਕੇ ਦਿਆਲੂ ਹੋ ਸਕਦਾ। ਸੋ ਬੰਦੇ ਨੇ ਜੁਰਮ ਦੇ ਰਾਹ ਪੈਣਾ, ਹਿੰਸਾ ਕਰਨੀ ਹੈ, ਚੰਗੇ ਕੰਮ ਕਰਨੇ ਹੈ, ਮਾੜੇ ਕੰਮ ਕਰਨੇ ਹੈ, ਇਹਦਾ ਵਿੱਦਿਆ ਨਾਲ ਕੋਈ 1-to-1 ਰਿਲੇਸ਼ਨਸ਼ਿਪ ਨਹੀਂ ਬਣਦਾ। ਅੱਜ ਜਿੰਨੇ ਕੁ ਕਰਮ ਹੋ ਰਹੇ ਨੇ ਪੜ੍ਹੇ ਲਿਖਿਆਂ ਵੱਲੋਂ ਹੋ ਰਹੇ ਦੁਨੀਆ ਪੱਧਰ ਦੇ ਉੱਤੇ। ਸੋ ਜਿਹੜਾ ਇਹ ਕਰਤਾ ਸੀ ਨਾ ਵੀ ਧਰਮ ਨੂੰ ਰੱਖ ਦਿਓ ਪਾਸੇ ਅਤੇ ਬਸ ਹੁਣ ਤਾਂ ਗਿਆਨ ਹੈ ਦੁਨੀਆ ਦੇ ਸਾਰੇ ਮਸਲਿਆਂ ਦਾ ਹੱਲ, ਉਹਦਾ ਸੰਕਟ ਸਾਹਮਣੇ ਆ ਗਿਆ। ਅੱਜ ਦੁਨੀਆ ਦੇ ਵਿੱਚ ਪੱਛਮ ਦੇ ਵਿੱਚੋਂ ਹੀ ਵਿਦਵਾਨਾਂ ਦੀ ਬਹੁਤ ਵੱਡੀ ਗਿਣਤੀ ਨੇ ਇਸ ਗੱਲ ਦੇ ਖਿਲਾਫ ਝੰਡਾ ਚੁੱਕ ਲਿਆ ਕਿ ਜਿਹੜਾ ਸਾਨੂੰ ਇਹ ਭੁਲੇਖਾ ਪਿਆ ਸੀ ਪੱਛਮ ਦੇ ਲੋਕਾਂ ਨੂੰ ਕਿ ਅਸੀਂ ਮਨੁੱਖਤਾ ਦੀ ਖੁਸ਼ਹਾਲੀ ਦਾ ਰਾਹ ਲੱਭ ਲਿਆ, ਉਹ ਰਾਹ ਝੂਠਾ ਨਿਕਲਿਆ, ਚੱਲੋ ਫਿਰ ਮੁੜ ਕੇ ਧਰਮ ਦਾ ਆਸਰਾ ਫਿਰ। ਸੋ ਜੇ ਧਰਮ ਦਾ ਆਸਰਾ ਲਓ ਲੈਣਾ ਹੈ ਤਾਂ ਸਾਨੂੰ ਇੱਕ ਸਲੀਕਾ ਵੀ ਸਿੱਖਣਾ ਪੈਣਾ, ਇਕੱਠੇ ਰਹਿਣਾ ਸਾਰੇ ਧਰਮਾਂ ਨੇ, ਇਹ ਨਹੀਂ ਵੀ ਇੱਕੋ ਹੀ ਧਰਮ ਦੁਨੀਆਂ 'ਤੇ ਚੱਲੂਗਾ, ਨਾ ਇੱਕ ਵਿਚਾਰਧਾਰਾ ਚੱਲ ਸਕਦੇ। ਪੱਛਮ ਨੇ ਜ਼ੋਰ ਲਾ ਲਿਆ ਕਿ ਪੱਛਮੀ ਵਿਚਾਰ ਹੀ ਅੱਜ ਫੈਲ ਜਾਣ ਬਸ। ਸੋ ਇਹ ਇੱਕ ਸਾਰਤਾ ਜਿਹੜੀ ਲਿਆਉਣੀ ਨਾ, ਇਹ ਸ੍ਰਿਸ਼ਟੀ ਦੇ ਨਿਯਮ ਦੀ ਉਲੰਘਣਾ, ਇਹ ਕੁਦਰਤ ਦੇ ਖਿਲਾਫ ਹੈ, ਕੁਦਰਤ ਦੇ ਨਿਯਮਾਂ ਦੀ ਉਲੰਘਣਾ ਹੈ। ਅਤੇ ਸਿੱਖ ਧਰਮ ਜਿਹੜਾ, ਕਿਉਂਕਿ ਅਕਾਲ ਪੁਰਖ ਦੇ ਹੁਕਮ ਨਾਲ ਸਾਜਿਆ ਗਿਆ ਧਰਮ ਹੈ, ਇਹਦੇ 'ਚ ਹੈ ਹੀ ਇਹ ਕਿ ਜੋ ਰੱਬੀ ਹੁਕਮ ਹੈ, ਜੋ ਰੱਬੀ ਨਿਜ਼ਾਮ ਹੈ, ਉਹਨੂੰ ਧਰਤੀ 'ਤੇ ਅਸੀਂ ਉਸ ਰੂਪ ਦੇਣਾ। ਅਤੇ ਉਹਦਾ ਵੱਡਾ ਅੰਗ ਇਹ ਹੈ ਕਿ ਬੰਨ ਸੁਵੰਨਤਾ ਦੀ ਕਦਰ ਕਰੋ, ਨੇਚਰ ਦੇ ਵਿੱਚ ਵੀ ਅਤੇ ਸੁਸਾਇਟੀ ਵਿੱਚ ਵੀ। ਵਿਚਾਰਾਂ ਦੇ ਬਖਰੇਵਿਆਂ ਤੋਂ ਘਬਰਾਓ ਨਾ, ਨਸਲਾਂ ਦੇ ਬਖਰੇਵੇਂ, ਸੱਭਿਆਚਾਰਾਂ ਦੇ, ਧਰਮਾਂ ਦੇ, ਅਤੇ ਸਿੱਖੋ ਤੁਸੀਂ ਇੱਕ ਦੂਜੇ ਦੀ ਕਦਰ ਕਰਨਾ, ਰਿਸਪੈਕਟ ਕਰਨਾ। ਟੋਲਰੇਟ ਕਰਨਾ ਤਾਂ ਬੜੀ ਨੈਗੇਟਿਵ ਟਰਮ ਹੈ, ਟੋਲਰੇਟ ਕਰਨ 'ਚੋਂ ਤਾਂ ਇੱਕ ਹੰਕਾਰ ਆਉਂਦਾ, ਮੈਂ ਤੈਨੂੰ ਸਹਿਣ ਕਰ ਰਿਹਾ, ਸਹਿਣ ਨਹੀਂ ਬਰਾਬਰ ਸਮਝੋ। ਅਤੇ ਗੁਰੂ ਸਾਹਿਬ ਨੇ ਇਹ ਅਮਲੀ ਤੌਰ 'ਤੇ ਸਥਾਪਿਤ ਕਰਤਾ, ਦੁਨੀਆ ਦੇ ਕਿਸੇ ਹੋਰ ਧਰਮ 'ਚ ਇਸ ਤਰ੍ਹਾਂ ਨਹੀਂ ਹੋਇਆ ਕਿ ਮਰਦਾਨਾ ਜ਼ਿੰਦਗੀ ਭਰ ਦਾ ਸਾਥੀ ਰਿਹਾ ਪਰ ਉਹਨਾਂ ਨੇ ਉਹਦੀ ਨਮਾਜ਼ ਨਹੀਂ ਛਡਾਈ ਗੁਰੂ ਨਾਨਕ ਦੇਵ ਨੇ। ਆਖਰੀ ਦਮ ਤੱਕ ਮੁਸਲਮਾਨ ਦੇ ਤੌਰ 'ਤੇ ਸਾਰੀਆਂ ਉਹਦੀਆਂ ਰਸਮਾਂ ਹੋਈਆਂ। ਇਹ ਸੀਗਾ ਕਿ ਕੀ ਹੋ ਗਿਆ ਜੇ ਮੁਸਲਮਾਨ ਹੈ, ਬਟ ਮੈਟਰਸ ਇਜ਼ ਐਥੀਕਲ ਕੰਡਕਟ। ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਕੀ ਹੈ, ਭੁੱਲ ਜਾਓ, ਕੰਸਰਨ ਤੁਹਾਡਾ ਕੀ ਹੋਣਾ ਵੀ ਉਹਦਾ ਐਥੀਕਲ ਕੰਡਕਟ ਕੀ ਹੈ। ਪੰਜਵੇਂ ਛੇਵੇਂ ਆਪਣਾ 10ਵੇਂ ਪਾਤਸ਼ਾਹ ਨੇ ਪੀਰ ਬੁੱਧੂ ਸ਼ਾਹ ਨੂੰ ਇਹ ਨਹੀਂ ਕਿਹਾ ਵੀ ਜੇ ਮੇਰਾ ਮਰੀਦ ਬਣਨਾ ਤਾਂ ਪਹਿਲਾਂ ਖਾਲਸਾ ਬਣ ਕੇ ਆ ਜਾਂ ਸਿੰਘ ਸਾਜ, ਉਹਨੂੰ ਉਸ ਤਰ੍ਹਾਂ ਹੀ ਛਾਤੀ ਨਾਲ ਲਾਇਆ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਮਤਲਬ ਭਗਤਾਂ ਨੂੰ ਜਾਂ ਦੂਜੇ ਸਾਰੇ ਧਰਮਾਂ ਨੂੰ ਜਗ੍ਹਾ ਦਿੱਤੀ, ਇਹ ਇੱਕ ਮਾਡਲ ਹੈ ਨਾ, ਇੱਕ ਇਹਨੂੰ ਐਵੇਂ ਨਹੀਂ ਕੋਈ ਅਚਨਚੇਤ ਹੋ ਗਈ ਗੱਲ, ਇਹ ਇੱਕ ਦੁਨੀਆ ਨੂੰ ਰਾਹ ਦਿਖਾਉਣਾ ਕਿ ਜੇ ਜਿਉਣਾ ਹੈ ਅਸੀਂ ਧਰਤੀ ਦੇ ਉੱਤੇ ਬੰਦਿਆਂ ਵਾਂਗੂ ਤਾਂ ਆ ਹੈ। ਇੱਕ ਦੂਜੇ ਨੂੰ ਖਤਮ ਕਰਨ ਵੱਲ ਨੂੰ ਨਾ ਤੁਰੋ, ਇੱਕ ਦੂਜੇ ਨੂੰ ਦਬਾਉਣ ਵੱਲ ਨੂੰ ਨਾ ਤੁਰੋ, ਡਿਫਰੈਂਸਿਸ ਖਤਮ ਨਾ ਹੋਣ, ਡਿਫਰੈਂਸਿਸ ਦੇ ਆਧਾਰ 'ਤੇ ਜਿਹੜੀ ਨਫ਼ਰਤ ਹੈ ਉਹ ਖਤਮ ਹੋ। ਡਿਫਰੈਂਸਿਸ ਜੇ ਖਤਮ ਹੋ ਗਏ ਫਿਰ ਤਾਂ ਬੰਨ ਸੁਬੰਨਤਾ ਬਿਊਟੀ ਖਤਮ ਹੋ ਜੂਗੀ ਸੰਸਾਰ ਦੀ, ਜੋ ਸੁੰਦਰ ਹੈ ਸਾਰੀ ਸ੍ਰਿਸ਼ਟੀ ਦਾ ਉਹ ਖਤਮ ਹੋ ਜੂਗਾ। ਅਤੇ ਰੱਬ ਤਾਂ ਹੈ ਹੀ ਬਿਊਟੀ ਦੇ ਵਿੱਚ, ਹੁਣ ਤਾਂ ਡਿਫਾਈਨ ਹੀ ਇਸ ਤਰ੍ਹਾਂ ਕੀਤਾ ਜਾਂਦਾ। ਸੋ ਇਹ ਜਿਹੜੀ ਬਿਊਟੀ ਹੈ, ਕੁਦਰਤ ਨੇ ਸਿਰਜੀ ਹੈ, ਅੱਜ ਜਿਹੜੀ ਇਨਵਾਇਰਨਮੈਂਟ ਦੀ ਸਮੱਸਿਆ ਹੈ ਉਹ ਵੀ ਇੱਥੋਂ ਆ ਰਹੀ ਹੈ। ਬੰਦਾ ਇੰਨਾ ਹਿਰਸੀ ਹੋ ਗਿਆ, ਉਹਨੂੰ ਇਹ ਵੀ ਧਰਤੀ ਬਸ ਮੇਰੇ ਵਾਸਤੇ ਹੀ ਹੈ। ਜਿਵੇਂ ਜ਼ਮੀਨ ਅੱਜ ਤੁਸੀਂ ਆਪਾਂ ਬੜੇ ਖੁਸ਼ ਹੋ ਰਹੇ ਹਾਂ, ਆਹ 4 ਲੇਨ ਬਣ ਰਹੀ ਹੈ, ਆਹ 6 ਲੇਨ ਬਣ ਰਹੀ ਹੈ, ਆਹ ਡਿਵੈਲਪਮੈਂਟ ਹੋ ਗਈ ਵੱਡੀਆਂ ਵੱਡੀਆਂ, ਇਹਨਾਂ ਗੱਲਾਂ ਬਾਰੇ ਬਹੁਤ ਹੁਣ ਸੰਸਾਰ ਦੇ ਵਿੱਚ ਡਿਬੇਟ ਚੱਲ ਪਈ ਹੈ ਵੀ ਕੀ ਧਰਤੀ ਸਿਰਫ ਹਾਈਵੇਜ਼ ਲਈ ਹੈ ਅਤੇ ਕੀ ਹਾਈਵੇਜ਼ ਸਿਰਫ ਕਾਰਾਂ ਲਈ ਹੈ, ਅਤੇ ਫਿਰ ਕਿੱਥੇ ਜਾਊ ਦੂਜਾ ਮਨੁੱਖਤਾ ਦਾ ਹਿੱਸਾ, ਜਿਹੜੇ ਲਾਈਫ ਸਪੋਰਟਿੰਗ ਸਿਸਟਮ ਹੈ ਜਿਹਦੇ ਉੱਤੇ ਇਕੱਲਾ ਬੰਦਾ ਨਹੀਂ ਦੁਨੀਆ ਦੇ ਕਿੰਨੇ ਜੀਵ ਜੰਤੂ ਬਣ ਰਹੇ। ਮਾਡਲ ਹੈ ਸਾਡੇ ਸਾਹਮਣੇ, ਅਸੀਂ ਇਹ ਨਹੀਂ ਕਹਿੰਦੇ ਦੁਨੀਆ ਨੂੰ ਵੀ ਸਿੱਖ ਬਣ ਜਾਓ,
ਅਸੀਂ ਕਹਿੰਦੇ ਹਾਂ ਵੀ ਹੈਵ ਏ ਮਾਡਲ, ਲਿਵ ਐਂਡ ਲੈਟ ਲਿਵ। ਕੋਈ ਇੱਕ ਦੂਜੇ ਦੀ ਕਦਰ ਕਰੋ, ਅਤੇ ਜਿਹੜੇ ਧਰਮ, ਜਿਹੜੇ ਫਲਸਫੇ, ਜਿਹੜੀ ਵਿਚਾਰਧਾਰਾ, ਜਿਹੜਾ ਵਰਗ ਇਹ ਗੱਲ ਨਹੀਂ, ਉਹਨੂੰ ਇਹ ਵੀ ਮੇਰੀ ਮੰਨ ਕੇ ਚੱਲੋ, ਮੇਰੀ ਸੁਪਰੀਮੇਸੀ ਚੱਲੇ, ਉਹ ਸ੍ਰਿਸ਼ਟੀ ਦੇ ਨਿਯਮਾਂ ਦੀ ਅਤੇ ਉਹ ਰੱਬੀ ਨਿਜ਼ਾਮ ਦੇ ਉਲਟ ਜਾਂਦੀ ਆ ਗੱਲ। ਇਹ ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ, ਆਪਾਂ ਤੋਂ ਲੜੇ ਬਗੈਰ ਹਟਿਆ ਨਹੀਂ ਜਾਣਾ ਇਸ ਗੱਲ 'ਤੇ, ਕਿਉਂਕਿ ਇਹ ਸੱਤ ਤੱਕ ਤਾਂ ਅਸੀਂ ਕੰਪਰੋਮਾਈਜ਼ ਨਹੀਂ ਨਾ ਕਰ ਸਕਦੇ। ਬਸ ਇਹ ਗੱਲ ਹੈ ਜਿਹੜੀ ਵਾਰ ਵਾਰ ਉਹਨਾਂ ਨੂੰ ਕਿ ਅਸੀਂ ਇਹ ਮਨਵਾਉਣੀ ਆਈ, ਕਿਤੋਂ ਨਾ ਕਿਤੋਂ ਅਣਜਾਣਿਆ ਭੈ ਲੱਗ ਰਿਹਾ ਕਿ ਇਹ ਗੱਲ ਜਿਹੜੀ, ਕਿਉਂਕਿ ਉਹਨਾਂ ਦੀ ਇੱਕ ਮਨ ਦੀ ਲਾਲਸਾ ਹੈ ਕਿ ਸਾਡੀ ਟੋਟਲ ਜਿਹੜੀ ਹੈ ਸਰਦਾਰੀ ਹੋਵੇ, ਇੱਥੇ ਕੋਈ ਚੂੰ ਨਾ ਕਰੇ। ਅਤੇ ਜੇ ਸਿੱਖ ਕਰਦੇ ਨੇ, ਐਮਰਜੈਂਸੀ ਵੇਲੇ ਵੀ ਕੀਤਾ, ਪੈਰ ਪੈਰ 'ਤੇ ਸਿੱਖ ਚੈਲੇਂਜ ਕਰਦੇ ਨੇ, ਅਤੇ ਉਦੋਂ ਆ ਕੇ ਫਿਰ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਚੜ੍ਹਦਾ। ਇਹੀ ਗੁੱਸਾ ਕਦੇ ਉੱਠਦਾ ਉੱਠਦਾ ਵੱਡੇ ਭਾਂਬੜ ਬਣ ਜਾਂਦਾ, ਅਤੇ ਜਦੋਂ ਭਾਂਬੜ ਬਣ ਜਾਂਦਾ ਉਦੋਂ ਭਸਮ ਕਰਦਾ। ਅਤੇ ਅਸੀਂ ਇਹ ਸਾਰੇ ਕੁਛ 'ਚ ਜਿਹੜਾ ਸਾਡਾ ਏਜੰਡਾ ਹੈ ਉਹਦਾ ਕੰਟੈਕਸਟ ਦੇਖ ਲਓ, ਇਕੱਲਾ ਸਾਡਾ ਨਹੀਂ, ਸਾਡੇ ਆਪਦੇ ਇਤਿਹਾਸ 'ਚੋਂ ਅਸੀਂ ਦੇਖਣਾ, ਅਤੇ ਅੱਜ ਬਾਕੀ ਦੁਨੀਆ ਦੇ ਇਤਿਹਾਸ 'ਚੋਂ ਦੇਖ ਲਓ, ਅੱਜ ਦਾ ਸੰਸਾਰ ਕੀ ਹੈ ਉਹਦੇ ਵਿੱਚ ਹੀ ਅਸੀਂ ਵਿਚਰਨਾ, ਇਕੱਲਾ ਭਾਰਤ ਦੀ ਗੱਲ ਨਹੀਂ, ਟੋਟਲ ਸੰਸਾਰ ਦੇ ਵਿੱਚ ਅੱਜ ਮਸਲਾ ਕੀ ਹੈ ਉਹਦੇ ਵਿੱਚ ਅਸੀਂ ਆਪਣੀ ਗੱਲ ਲੈ ਕੇ ਜਾਣੀ ਹੈ। ਅਸੀਂ ਆਪਣਾ ਨਿਆਰਾਪਣ, ਜਿੱਥੇ ਅਸੀਂ ਆਪਣਾ ਨਿਆਰਾਪਣ ਛੱਡਤਾ ਅਸੀਂ ਗੁਰੂ ਤੋਂ ਬੇਮੁੱਖ ਹੋ ਜਾਣਾ। ਅਤੇ ਨਿਆਰਾਪਣ ਸਿਰਫ ਸਰੂਪ 'ਚ ਨਹੀਂ, ਸਰੂਪ ਨੂੰ ਸਹਿਣ ਕਰ ਲੈਣਗੇ, ਤੁਸੀਂ ਉਹ ਫਲਸਫੇ ਦਾ ਨਿਆਰਾਪਣ ਛੱਡ। ਦੋਵੇਂ ਸਿੱਖੀ ਅੰਦਰ ਦੀ ਅਤੇ ਬਾਹਰ ਦੀ, ਜੋ ਦੋਹਾਂ ਦਾ ਸੁਮੇਲ ਹੋਊਗਾ। ਹੁਣ ਮੈਨੂੰ ਪਤਾ ਕਿ ਮੈਂ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ, ਮੈਨੂੰ ਪਤਾ ਮੇਰੇ 'ਚ ਕਿਤੇ ਮੈਂ ਅਪੂਰਨ ਹਾਂ, ਮੈਨੂੰ ਅਹਿਸਾਸ ਹੈ ਇਸ ਗੱਲ ਕਿ ਸਿੱਖ ਪੂਰਨ ਉਦੋਂ ਹੀ ਹੋਊਗਾ ਜਦੋਂ ਉਹ ਪੂਰਾ ਜਿਸ ਤਰ੍ਹਾਂ ਸਾਜਿਆ ਗਿਆ ਸੀ, ਜਾਂ ਜਦੋਂ ਉਹ ਪੂਰਾ ਗੁਰੂ ਦਾ ਰੂਪ ਹੋਊਗਾ। ਚਲੋ ਮੇਰੀ ਆਪਦੀ ਕੋਈ ਕਮਜ਼ੋਰੀ ਹੈ, ਮੈਂ ਮੰਨਦਾ ਇਸ ਗੱਲ ਦੇ ਵਿੱਚ, ਪਰ ਇਹ ਹੈ ਕਿ ਗੱਲ ਕਰਦਾਰ ਦੀ ਨਾਲ, ਸਾਰੇ ਤੁਹਾਡਾ ਆਪਦਾ ਆਚਾਰ ਵਿਹਾਰ ਹੋ ਕੀ ਹੈ। ਸੋ ਉਹ ਸਟੇਜ ਵੀ ਆਊ, ਮੇਰੇ 'ਤੇ ਕਿਤੇ ਕਿਰਪਾ ਹੋਊ, ਮੈਂ ਜੋ ਮੇਰੇ ਦੇ ਵਿੱਚ ਅੱਜ ਕੋਈ ਡਰਾਵ ਹੈ ਕਿ ਕਮਜ਼ੋਰੀ ਹੈ ਉਹ ਵੀ ਦੂਰ ਹੋ ਜੂ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਨਿਆਰਾਪਣ ਜਿਹੜਾ ਸਾਡੇ ਧਰਮ ਦਾ ਵਟ ਇਜ ਯੂਨੀਕ, ਉਹ ਆਹੀ ਹੈ ਕਿ ਅਸੀਂ ਦੂਜੇ ਨੂੰ ਆਪਦੇ ਵਰਗਾ ਨਹੀਂ ਬਣਾਉਂਦੇ, ਵੀ ਪਹਿਲਾਂ ਸਾਡੇ ਵਰਗਾ ਬਣ ਫਿਰ ਤੇਰੇ ਨਾਲ ਠੀਕ ਚੱਲ ਸਕਦੇ, ਵੀ ਤੂੰ ਜੋ ਹੈ ਰਹਿ, ਪਰ ਆਪਦਾ ਜਿਹੜਾ ਕੰਡਕਟ ਹੈ ਉਹ ਠੀਕ ਚੱਲ। ਸੋ ਇਹ ਮਸਲੇ, ਮੇਰਾ ਖਿਆਲ ਹੈ ਕਾਫੀ ਗੱਲਬਾਤ ਹੋ ਗਈ ਆ, ਬਾਕੀ ਜੇ ਹੁਣ ਸਮਾਂ ਹੀ ਬਹੁਤ ਹੋ ਗਿਆ, ਥੱਕ ਵੀ ਗਏ ਨੈਚੁਰਲੀ, ਮੇਰਾ ਖਿਆਲ ਕਾਫੀ ਘੰਟੇ ਹੋ ਗਏ ਬੈਠਿਆ, ਅਤੇ ਅਜੇ ਆਪਾਂ ਜੇ ਬ੍ਰੇਕ ਕਰ ਲਈਏ, ਜੇ ਤੁਹਾਨੂੰ ਫਿਰ ਲੱਗਦਾ ਮਸਲੇ ਇਹ ਆਪਾਂ ਤੋਂ, ਆਪਾਂ ਇਹ ਕਹੀਏ ਨਾ ਆਪਾਂ ਇੱਕ ਸਿਟਿੰਗ ਦੇ ਵਿੱਚ ਇਹ ਗੱਲਾਂ ਸਾਫ਼ ਹੋ ਜਾਣਗੀਆਂ, ਇਟ ਇਜ਼ ਨਾਟ ਪੋਸੀਬਲ। ਇਹ ਤਾਂ ਗੱਲਾਂ ਬਾਰ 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 ਵਿਚਾਰਨੀਆਂ ਪੈਣਗੀਆਂ, ਚਰਨਿੰਗ ਹੋਊ, ਬਹਿਸਾਂ ਹੋਣਗੀਆਂ, ਅਤੇ ਇਹ ਇੱਕ ਸਿਲਸਿਲਾ ਕੌਮ ਦੇ ਵਿੱਚ ਚੱਲਣਾ ਚੱਲੇ, ਇੱਕ ਦੂਜੇ ਦੇ ਵਿਚਾਰ ਸੁਣੀਏ, ਇੱਕ ਦੂਜੇ ਆਪਦੀਆਂ ਦਲੀਲਾਂ ਦੇਈਏ, ਗੱਲ ਲੌਜਿਕ ਨਾਲ ਹੋਵੇ, ਪਿਆਰ ਨਾਲ ਹੋਵੇ, ਤਲਖੀ ਨਾ ਆਵੇ, ਅਤੇ ਇਸ ਤਰ੍ਹਾਂ ਦੇ ਇੱਕ ਸਿਲਸਿਲਾ ਚੱਲੂ ਕੌਮ ਦੇ ਵਿੱਚੋਂ, ਤਾਂ ਸਾਨੂੰ ਆਪਦਾ ਕੋਈ ਰਾਹ ਬਣਾਉਣਾ ਪਊ। ਅਤੇ ਨਹੀਂ ਫਿਰ ਇੱਕ ਖਤਰਾ ਜਿਹੜਾ ਮੈਂ, ਕਿਉਂਕਿ ਮੈਂ ਪੰਜਾਬ 'ਚ ਵਿਚਰਦਾ, ਜਿਹੜਾ ਸਾਡਾ ਟੈਂਪਰਾਮੈਂਟ ਹੈ, ਜਿਹੜੀ ਸਾਡੀ ਸਟਰੈਂਥ ਵੀ ਹੈ, ਅਤੇ ਇੱਕ ਕੰਟੈਕਸਟ ਸਾਡੀ ਉਹ ਕਮਜ਼ੋਰੀ ਬਣ ਜਾਂਦੀ ਹੈ ਕਿ ਅਸੀਂ ਬਹੁਤ ਛੇਤੀ ਰੋਹ 'ਚ ਆਉਂਦੇ ਹਾਂ। ਅੱਜ ਦੇ ਯੁੱਗ 'ਚ ਸਾਨੂੰ ਇਹ ਵੀ ਸਿੱਖਣਾ ਪਊ ਕਿ ਹਾਊ ਟੂ ਕੰਟਰੋਲ ਯੂਅਰ ਪੈਸ਼ਨਸ ਐਂਡ ਇਮੋਸ਼ਨਸ, ਹਾਊ ਟੂ ਕੰਟਰੋਲ। ਹਰ ਵੇਲੇ ਤੁਸੀਂ ਆਪਦੇ ਪੈਸ਼ਨਸ ਨਾਲ ਨਹੀਂ ਜਿਉਂ ਸਕਦੇ, ਵੀ ਮੈਥੋਂ ਤਾਂ ਝੱਲਿਆ ਨਹੀਂ ਗਿਆ ਜੀ, ਮੈਂ ਤਾਂ ਗੁੱਸਾ ਆ ਗਿਆ ਅਤੇ ਮੈਂ ਤਾਂ ਵਾਸਾ ਕਰ, ਇਹ ਨਹੀਂ। ਅੱਜ ਸਾਨੂੰ ਬਹੁਤ ਸੋਚ ਸਮਝ ਕੇ ਜੋ ਕੁਛ ਪਿਛਲਾ ਵਾਪਰ ਗਿਆ, ਮੈਂ ਤਾਂ ਹੀ ਕਹਿਣਾ, ਜਿਹੜਾ ਮੇਰਾ ਸਾਰਾ ਪ੍ਰੋਜੈਕਟ ਹੈ ਲਿਖਣ ਦਾ ਉਹ ਇਹੀ ਹੈ। ਅਜੇ ਮੈਂ 3 ਕਿਤਾਬਾਂ ਲਿਖੀਆਂ 84 ਤੱਕ, ਅਜੇ ਜਿਹੜਾ ਅਸਲੀ ਪੀਰੀਅਡ ਹੈ ਪੋਸਟ 84, ਉਹ ਕਿਉਂਕਿ ਮੈਂ ਵਿੱਚ ਰਿਹਾ ਸਾਰੇ ਕੁਛ ਦੇ, ਅਤੇ ਮੈਨੂੰ ਪਤਾ ਉੱਥੇ ਕੀ ਕੁਛ ਗਲਤ ਹੋਇਆ, ਕੀ ਠੀਕ ਹੋਇਆ, ਉਹਦਾ ਇੱਕ ਬੈਲੈਂਸਡ ਵਿਊ ਲੈ ਕੇ ਜਾਣਾ ਲੋਕਾਂ ਸਾਹਮਣੇ, ਅਤੇ ਤਾਂ ਕਿ ਅਸੀਂ ਆਪਣੀਆਂ ਗਲਤੀਆਂ ਤੋਂ ਸਿੱਖੀਏ, ਅਤੇ ਜਿਹੜੀਆਂ ਸਾਡੇ ਸਟਰੋਂਗ ਪੁਆਇੰਟ ਹੈ ਉਹ ਸਾਨੂੰ ਹੋਰ ਪ੍ਰੇਰਨਾ ਅਤੇ ਸ਼ਕਤੀ ਦੇਣ, ਅਤੇ ਖਾਸ ਕਰਕੇ ਗਲਤੀਆਂ, ਗਲਤੀਆਂ ਤੋਂ ਸਿੱਖਣਾ ਬਹੁਤ ਜ਼ਰੂਰੀ ਹੈ। ਅਤੇ ਇਹ ਪ੍ਰੋਸੈਸ ਚੱਲ ਰਿਹਾ, ਅਤੇ ਮੈਂ ਇੰਨੀ ਕੁ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਂਦਾ ਕਿ ਮੈਂ ਜਿੱਥੇ ਵੀ ਗਿਆ ਇਹ ਬੜੀ ਪੋਜ਼ਿਟਿਵ ਟਰਨ ਦੇਖੀ ਹੈ। ਈਵਨ ਉਹ ਬੰਦੇ ਵੀ ਜਿਹੜੇ ਆਪਦਾ ਕਦੇ ਕ੍ਰਿਟੀਸਿਜ਼ਮ ਸੁਣਨ ਨੂੰ ਤਿਆਰ ਨਹੀਂ ਸੀ,
मैं अमरीका च भी गया, कनेडा च भी गया, आस्ट्रेलिया च भी, इंग्लैंड च भी। तो जिहड़े बंदे लहर वेले इत्थे रहे ते हुण उत्थे चले गए, उत्थे नारे मार रहे अकालिस्तान दे जां होर, उन्हां नाल भी बड़े प्यार नाल इस तरह सभावां दे विच गल्लां होईआं। तो इस तरह मेरा हौसला बड़ा वधिया कि बंदे अज काफ़ी हद तक रिसैप्टिव है, सोचना चाहते हैं, पर उहदे च सानूं यतन करने पैणगे। ये डिपेंड करता है कि तुसी मसले नूं लैके किवें जांदे हो, हाउ टू हैंडल। साडे अंदर बड़े बखेड़े ने, तो यह एक तहजीब सानू सलीका सीखना पऊ कि असीं इन्हां नूं हल किवें करना। ये डांग नाल जां धौंस नाल ये हल नहीं होणे, ना ये राह है, ना साडे गुरुआं ने दस्सिया कितें। गुरुआं वेले अंदर किन्ने बखेड़े सब नूं पता है, हर गद्दी वेले घरां दे मतलब गुरु घर दे विच वी विरोध होए, उन्होंने किस तरह जिठे। ईवन संत जरनैल सिंह भिंडरांवाला तुसीं हैरान होवोगे, ਸਾਡੇ ਮਨਾਂ 'ਚ ਮੀਡੀਏ ਨੇ ਜਾਂ ਸਾਰੇ ਪ੍ਰਾਪੇ ਗੰਡੇ ਨੇ ਬਣਾ ਹੀ ਦਿੱਤਾ ਕਿ ਬਸ ਹੁਣ ਤਾਂ ਇੱਕੋ ਹੀ ਕੰਮ ਆਉਂਦਾ ਸੀ, ਅਤੇ ਮਾਰਨਾ ਮਰਾਉਣਾ। ਇਹ ਗੱਲ ਨਹੀਂ ਸੀ। ਜਿੱਦੇ ਉਹਨੇ ਮੋਰਚਾ ਸ਼ੁਰੂ ਕੀਤਾ ਧਰਮ ਯੁੱਧ ਮੋਰਚਾ, ਉਹਨੇ ਦੋ ਗੱਲਾਂ ਕਹੀਆਂ ਸੀ, ਸਿੱਖ ਭਾਰਤ 'ਚ ਗੁਲਾਮ, ਇਹ ਗੁਲਾਮੀ ਦਾ ਜੂੜਾ ਗਲੋਂ ਲਾਉਣਾ ਹੈ, ਨੰਬਰ ਇੱਕ। ਦੂਜਾ, ਇਹ ਗੁਲਾਮੀ ਦਾ ਜੂੜਾ ਗਲੋਂ ਲਾਉਣ ਲਈ ਸਾਰੀ ਕੌਮ ਨੂੰ ਇੱਕੋ ਕੇਸਰੀ ਨਿਸ਼ਾਨ ਹੇਠ ਇੱਕ ਮੁੱਠ। ਇਹ ਦੋ ਗੱਲਾਂ ਦੋਵੇਂ ਕਹੀਆਂ। ਦੂਜੀ ਗੱਲ 'ਤੇ ਉਹਨਾਂ ਨੇ ਮਰਨ ਤੱਕ ਪਹਿਰਾ ਦਿੱਤਾ, ਮਰਨ ਤੱਕ। ਅਕਾਲੀਆਂ ਨਾਲ ਵਿਰੋਧ ਵੀ ਆਏ, ਉਹ ਵਿਰੋਧਾਂ ਨੂੰ ਕਦੇ ਵੀ ਉਹ ਦੁਫੇੜ ਤੱਕ ਨਹੀਂ ਲੈ ਕੇ ਗਏ, ਇੱਕ ਮਰਿਆਦਾ ਰੱਖੀ। ਮੈਨੂੰ ਪਤਾ ਪੱਤਰਕਾਰਾਂ ਨੇ ਜਾ ਕੇ ਬਹੁਤ ਵਾਰ ਉਹਨਾਂ ਤੋਂ ਸੰਤ ਲੌਂਗੋਵਾਲ ਦੇ ਖਿਲਾਫ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਡੇ ਲੀਡਰ ਨੂੰ, ਉਹ ਸਾਡੇ ਜੋ ਨਾਲ ਰੌਲੇ ਆ ਉਹ ਸਾਡੇ ਆਪਦੇ ਨੇ, ਤੁਹਾਨੂੰ। ਈਵਨ ਜਦੋਂ ਉਹਦਾ ਬਹੁਤ ਪਿਆਰਾ ਸਾਥੀ ਸੁਰਿੰਦਰ ਸੋਢੀ ਮਾਰਿਆ, ਤੁਸੀਂ ਉੱਦਣ ਦਾ ਲੈਕਚਰ ਸੰਤਾਂ ਦਾ ਸੁਣੋ, ਕਿਉਂਕਿ ਸੋਢੀ ਉਹਦਾ ਰਾਈਟ ਹੈਂਡ ਮੈਨ ਜਿਵੇਂ ਕਹਿੰਦੇ ਨੇ, ਬਹੁਤ ਪਿਆਰਾ ਸਾਥੀ ਸੀ। ਉਹ ਮਾਰਿਆ ਵੀ, ਇਹ ਸਾਫ਼ ਪਤਾ ਕਿਹਨਾਂ ਨੇ ਮਾਰਿਆ ਸੀ, ਅਕਾਲੀ ਦਲ ਦੇ ਅੰਦਰੋਂ ਕੁਛ ਬੰਦਿਆਂ ਨੇ ਸਾਜ਼ਿਸ਼ ਕਰਕੇ ਮਾਰਿਆ। ਉੱਦਣ ਸੰਤ ਪੂਰੇ ਗੁੱਸੇ 'ਤੇ ਰੋਹ 'ਚ ਬੋਲੇ, ਪਰ ਉੱਦਣ ਵੀ ਉਹ ਕੀ ਕਹਿ ਰਹੇ ਨੇ ਕਿ ਇੱਕ ਕਤਲ ਹੋਇਆ ਮੇਰਾ, ਇਹ ਪੰਜ ਕਤਲਾਂ ਤੱਕ ਮੈਂ ਕੁਛ ਨਹੀਂ ਕਹਿੰਦਾ, ਪੰਜ ਕਤਲ ਮੈਂ ਸਹਿਣ ਕਰੂੰ, ਪੰਜ ਕਤਲਾਂ ਤੋਂ ਬਾਅਦ ਵੀ ਮੈਂ ਕੀ ਕਰਨਾ, ਉਹ ਪੰਥ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ, ਇਹ ਨਹੀਂ ਮੇਰੇ ਅੰਦਰ ਕੀ ਉੱਠਦਾ। ਸਰਮੌਰ ਰੱਖਿਆ ਪੰਥ ਦੇ ਹਿੱਤ। ਮੈਨੂੰ ਜਥੇਦਾਰ ਟੌੜਾ ਨੇ ਦੱਸਿਆ, ਮੇਰੀ ਆਪਣੀ ਟੌੜੇ ਨਾਲ ਗੱਲਬਾਤ ਹੋਈ ਹੈ, ਜਥੇ ਟੌੜਾ ਨਾਲ, ਕਿ ਜਦੋਂ ਆਖਰੀ ਮੌਕਾ ਆਇਆ, ਲੜਾਈ ਸ਼ੁਰੂ ਹੋ ਗਈ, ਤਾਂ ਜਥੇਦਾਰ ਟੌੜਾ ਅਤੇ ਲੌਂਗੋਵਾਲ ਕੋਲ ਦੋ ਹਥਿਆਰਬੰਦ ਨੌਜਵਾਨ ਆਏ, ਅਤੇ ਉਹਨਾਂ ਨੂੰ ਬੰਦੂਕਾਂ ਤਣਕ ਤਾਣ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਖਾਲਿਸਤਾਨ ਦਾ ਐਲਾਨ ਕਰੋ ਅੱਜ। ਸੰਤ ਲੌਂਗੋਵਾਲ ਨੂੰ ਤਾਂ ਕੋਈ ਸੁੱਝੀ ਨਾ ਗੱਲ, ਥੋੜ੍ਹਾ ਡਰ ਗਏ, ਪਰ ਟੌੜੇ 'ਚ ਇਹ ਪ੍ਰੈਜੈਂਸ ਆਫ ਮਾਇੰਡ ਸੀ। ਜਥੇਦਾਰ ਟੌੜਾ ਕਹਿੰਦੇ ਵੀ ਤੁਸੀਂ ਸਾਡੇ ਐਲਾਨ ਦਾ ਕੋਈ ਫਰਕ ਨਹੀਂ ਪੈਣਾ, ਅਸੀਂ ਹੁਣ ਕੌਮ ਦੇ ਲੀਡਰ ਨਹੀਂ, ਅਤੇ ਜੇ ਤੁਸੀਂ ਐਲਾਨ ਕਰਾਉਣਾ ਹੀ ਹੈ ਤਾਂ ਸੰਤ ਜਰਨੈਲ ਸਿੰਘ ਤੋਂ ਕਰਾਓ, ਜੇ ਉਹ ਐਲਾਨ ਕਰ ਦੇਣਗੇ ਮੈਂ ਉਹਨੂੰ ਸੈਕਿੰਡ ਕਰੂੰ, ਇਹ ਥਰਡ ਕਰ, ਪਹਿਲਾਂ ਤੁਸੀਂ ਉਹਨਾਂ ਤੋਂ ਕਰਾਓ। ਉਦੋਂ ਵੀ ਸੰਤਾਂ ਨੇ ਨਾ ਉਹ ਟੌੜੇ ਦੇ ਖਿਲਾਫ ਬੋਲੇ, ਨਾ ਉਹ ਲੌਂਗੋ, ਮਰਨ ਤੱਕ। ਸੋ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕੌਮ ਨੂੰ ਇੱਕ ਨਿਸ਼ਾਨ ਹੇਠ ਇਕੱਠੇ ਕਰਨਾ, ਉਹ ਤਣਾਅ ਝੱਲੇ, ਉਹਨਾਂ ਨੇ ਸਭ ਕੁਛ ਧੱਲੇ। ਉਹ ਇਹ ਨਹੀਂ ਸੀ ਮਨ 'ਚ ਜੋ ਆਇਆ, ਕਿਉਂਕਿ ਤਾਕਤ ਉਦੋਂ ਦੀ ਇੰਨੀ ਸੀ ਜੋ ਮਰਜ਼ੀ ਕਰ ਸਕਦੇ ਸੀ। ਸੋ ਕਈ ਵਾਰ ਨਾ ਸਾਡੇ ਸਾਨੂੰ ਬੜੇ ਮਿਸਰਪ੍ਰਜੈਂਟ ਹੋਏ ਨੇ ਸਾਡੇ ਆਪਦੇ ਬੰਦੇ। ਸੋ ਇਹਨੂੰ ਸਾਰੀਆਂ ਗੱਲਾਂ ਨੂੰ ਫੇਸ ਵੈਲਿਊ 'ਤੇ ਨਹੀਂ ਲੈਣਾ ਚਾਹੀਦਾ, ਗੋ ਡੀਪ ਇੰਟੂ, ਕਿਉਂਕਿ ਮੇਰਾ ਆਪਦਾ ਇੱਕ ਅਨੁਭਵ ਇਹ ਹੈ, ਮੈਂ ਬਹੁਤ ਉਹਦੇ ਕੱਟੜ ਦੁਸ਼ਮਣ ਤੋਂ, ਵਿਰੋਧੀ ਤੋਂ ਤੁਰ ਕੇ ਮੈਂ ਉੱਧਰ ਨੂੰ ਪਹੁੰਚਿਆ ਕਿ ਪ੍ਰੈਜੂਡਿਸਿਸ ਕਿਵੇਂ ਰੋਲ ਪਲੇ ਕਰਦੇ ਨੇ। ਜਥੇਦਾਰ ਟੌੜਾ ਨੇ ਜਿੱਦੇ ਮੈਨੂੰ ਮਿਲਣ ਲਈ ਸੁਨੇਹਾ ਭੇਜਿਆ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਅਤੇ ਮੈਂ ਇਨਕਾਰ ਕਰਤਾ ਸੀ, ਮੈਨੂੰ ਇੰਨੀ ਨਫ਼ਰਤ ਸੀ ਇਹ ਵੀ ਇਹਨੇ ਜੋ ਕੁਛ ਕੀਤਾ ਕੌਮ ਦਾ ਨੁਕਸਾਨ, ਅਤੇ ਪਹਿਲੀ ਵਾਰ ਮੈਨੂੰ ਕਰਤਾ, ਅਤੇ ਉਹਨੇ ਜ਼ੋਰ ਪਾਇਆ, ਚਲੋ ਗੱਲਬਾਤ ਹੋਈ, ਮੈਨੂੰ ਗੱਲਬਾਤ ਕਰਕੇ ਲੱਗਿਆ ਮੈਂ ਕਿੰਨਾ ਗਲਤ ਸੋਚ ਰਿਹਾ ਸੀ। ਜਿੰਨਾ ਚਿਰ ਤੁਸੀਂ ਕਿਸੇ ਬੰਦੇ ਨਾਲ ਬਹਿ ਕੇ ਗੱਲ ਨਹੀਂ ਕਰਦੇ, ਉਹਦਾ ਪੱਖ ਨਹੀਂ ਸੁਣਦੇ, ਸਿਰਫ ਉਹਨੂੰ ਜਿਵੇਂ ਪੇਸ਼ ਕੀਤਾ ਗਿਆ ਮੀਡੀਆ 'ਚ ਜਾਂ ਵਿਰੋਧੀਆਂ ਨੇ, ਉਹਦੇ ਆਧਾਰ 'ਤੇ ਕਿਸੇ ਬਾਰੇ ਰਾਏ ਬਣਾ ਲੈਣੀ, ਇਹ ਸਾਡੇ 'ਚ ਇੱਕ ਕਮਜ਼ੋਰੀ ਹੈ। ਸੋ ਕਿਸੇ ਬਾਰੇ ਵੀ ਇਸ ਤਰ੍ਹਾਂ ਨਿਰਣਾ ਨਾ ਬਣਾਓ, ਅਨਲੈਸ ਯੂ ਆਰ ਵੈਰੀ ਸ਼ਿਓਰ। ਇਤਿਹਾਸ ਦੇ ਪਾਤਰ ਨੂੰ ਵੱਡੇ, ਆਫਟਰ ਆਲ ਉਹਨਾਂ ਨੇ ਇਨਸਾਫ ਹੋਣਾ ਚਾਹੀਦਾ, ਜੇ ਗਲਤ ਨੂੰ ਤਾਂ ਗਲਤ ਕਹਿ ਦਿਓ, ਪਰ ਪਹਿਲਾਂ ਸੱਚ ਦੀ ਖੋਜ ਤਾਂ ਕਰੋ ਨਾ। ਸੋ ਇਹ ਇੱਕ ਸੈਂਸ ਆਫ ਰਿਸਪੋਂਸੀਬਿਲਟੀ,
ਤੁਸੀਂ ਅੱਜ ਕੋਈ ਵੀ ਸ਼ਬਦ ਬੋਲਦੇ ਹੋ, ਕੋਈ ਵੀ ਸ਼ਬਦ ਲਿਖਦੇ ਹੋ ਵਿਦ ਫੁੱਲ ਸੈਂਸ ਆਫ ਰਿਸਪੋਂਸੀਬਿਲਟੀ। ਇਹ ਜੇ ਸਾਡੇ 'ਚ ਆ ਜੇ ਤਾਂ ਅੱਜ ਸਾਡੇ ਬਹੁਤ ਮਸਲੇ ਹੱਲ ਹੋ ਜਾਣੇ। ਬਹੁਤ ਮਸਲੇ ਪਏ ਨੇ ਜਿੰਨੇ ਹੋਰ ਬੁਲਾਰਿਆਂ ਨੇ ਮਤਲਬ ਇੱਥੇ ਉਠਾਏ ਨੇ, ਅਤੇ ਉਹਦੇ 'ਚੋਂ ਪਰੇ ਆ ਇੱਕ ਸੈਂਸ ਆਫ ਪ੍ਰਪੋਰਸ਼ਨ। ਸੰਤ ਜਰਨੈਲ ਸਿੰਘ ਨੂੰ ਵੀ ਪਤਾ ਸੀ ਮਸਲੇ ਬਹੁਤ, ਮਰਿਆਦਾ ਦਾ ਮਸਲਾ, ਦਸਮ ਗ੍ਰੰਥ ਦਾ ਮਸਲਾ, ਪਰ ਉਹਨਾਂ ਨੇ ਉਹਨਾਂ ਨੂੰ ਪਤਾ ਸੀ ਕਿ ਅੱਜ ਮੈਂ ਕਿਹੜੇ ਮਸਲੇ, ਬਾਕੀ ਛੱਡਦੇ ਹੋ, ਛੱਡੇ ਜਾਂਦੇ ਹੁੰਦੇ ਨੇ, ਇਹ ਜੀ ਕਿਹੜੀ ਗੱਲ। ਇਹ ਥੋੜ੍ਹਾ ਜਿਹਾ ਮੇਰੇ ਮਨ 'ਚ ਆ ਕੇ ਵੀ ਜੇ ਮੇਰੀ ਗੱਲ ਆ ਨਹੀਂ ਅੱਜ ਕੌਮ 'ਚ ਪੁੱਗਦੀ ਤਾਂ ਮੈਂ ਤਾਂ ਫਿਰ ਬਸ। ਇਹ ਆਪਦਾ ਜਿਹੜਾ ਮਨ ਮੁਖਤਾ ਹੈ ਨਾ, ਜਿਹੜੀ ਸਬਜੈਕਟਿਵਿਟੀ, ਵੀ ਮੇਰੇ ਮਨ 'ਚ ਇਹ ਗੱਲ ਆ ਗਈ। ਤੁਸੀਂ ਓਵਰਆਲ ਸਿਚੁਏਸ਼ਨ ਦੇਖੋ, ਕੌਮ ਦੀ ਸਿਚੁਏਸ਼ਨ ਕੀ ਹੈ, ਇੰਟਰਸਟ ਕੀ ਡਿਮਾਂਡ ਕਰਦੇ ਨੇ, ਕੀ ਲਾਈਨ ਆਫ ਐਕਸ਼ਨ ਹੋਣੀ ਚਾਹੀਦੀ ਹੈ, ਉਸ ਰੇਸ਼ੋ 'ਚ ਰੱਖ ਕੇ ਸਾਰੇ ਮਸਲਿਆਂ ਨੂੰ। ਸੋ ਟਰਾਈ ਟੂ ਹੈਂਡਲ ਇਟ। ਸੋ ਇੰਨੇ ਕੁ ਮੈਂ ਵਿਚਾਰ ਤੁਹਾਡੇ ਨਾਲ ਆਪਣੇ ਸਾਂਝੇ ਕੀਤੇ ਨੇ, ਅਤੇ ਮੇਰਾ ਖਿਆਲ ਕਾਫੀ ਸਮਾਂ ਹੋ ਗਿਆ। ਹੁਣ ਤੁਸੀਂ ਦੇਖ ਲਓ, ਜੇ ਤਾਂ ਬ੍ਰੇਕ ਤੋਂ ਬਾਅਦ ਦੁਬਾਰਾ ਬੈਠਣਾ ਆਪਾਂ ਤਾਂ ਨੈਚੁਰਲੀ ਮੈਨੂੰ ਪਤਾ ਮੇਰੀਆਂ ਬਹੁਤ ਸਾਰੀਆਂ ਗੱਲਾਂ ਨਾਲ ਜ਼ਰੂਰੀ ਨਹੀਂ ਬੰਦੇ ਸਹਿਮਤ ਹੋਣਗੇ, ਸਵਾਲ ਹੋਣੇ ਵੀ ਚਾਹੀਦੇ ਨੇ। ਅਤੇ ਮੇਰਾ ਇਹ ਤਜਰਬਾ, ਮੈਂ ਹੋਰ ਥਾਵਾਂ 'ਤੇ ਵੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਗੈਰਾ 'ਚ ਕੀਤਾ ਅਤੇ ਬੜਾ ਯੂਜਫੁੱਲ ਹੋਇਆ। ਇੰਟਰੈਕਟਿਵ ਵਨ ਵੇ ਟ੍ਰੈਫਿਕ ਨਹੀਂ ਚਾਹੀਦੀ, ਮੇਰੇ ਜੋ ਮਨ 'ਚ ਆਇਆ ਮੈਂ ਬੋਲ ਗਿਆ, ਇਹ ਨਹੀਂ। ਸੋ ਅੱਜ ਕੌਮ ਨੂੰ ਇਸ ਤਰ੍ਹਾਂ ਸਿਰ ਜੋੜ ਕੇ ਬੈਠਣ ਦੀ ਇਹ ਲੋੜ ਹੈ। ਪਰ ਇਹ ਹੈ ਵੀ ਪਹਿਲਾਂ ਗੰਭੀਰਤਾ ਦਾ ਪਤਾ ਲੱਗੇ ਕਿ ਸਾਡਾ ਸੰਕਟ ਬਹੁਤ ਵੱਡਾ ਛੋਟਾ, ਜਿਹਨੂੰ ਕਹਿੰਦੇ ਨੇ ਐਗਜਿਸਟੈਂਸ਼ੀਅਲ ਕ੍ਰਾਈਸਿਸ। ਕੌਮ ਜਿਉਂਦੇ ਰਹਿਣ ਦਾ, ਕੌਮ ਦੇ ਇੱਕ ਕੌਮ ਦੇ ਤੌਰ 'ਤੇ ਇੱਕ ਧਰਮ ਨੂੰ ਆਪਦੇ ਨੂੰ ਉਹਦੇ ਅਸਲੀ ਰੂਪ ਦੇ ਵਿੱਚ ਜਿਉਂਦਾ ਰੱਖਣ ਦਾ ਇਹ ਮਸਲਾ, ਉਹ ਕਿਵੇਂ ਰੱਖਣਾ ਹੈ, ਇਹ ਸੰਕਟ ਦੀ ਗੰਭੀਰਤਾ ਨੂੰ ਪਛਾਣਿਆ ਜਾਵੇ। ਜਿਹੜਾ ਥਰੈਟ ਪਰਸੈਪਸ਼ਨ ਹੈ ਨਾ, ਉਹ ਇੱਕ ਹੋਣਾ ਚਾਹੀਦਾ ਸਾਡਾ। 18ਵੀਂ ਸਦੀ 'ਚ ਯੂਨਿਟੀ ਦਾ ਆਧਾਰ ਇਹ ਸੀ, ਸਾਰੀ ਕੌਮ ਨੂੰ ਪਤਾ ਸੀ ਖਤਰਾ ਕੀ ਹੈ। ਅੱਜ ਇਹ ਨਹੀਂ, ਕਈ ਨੂੰ ਇਹ ਲੱਗਦਾ ਵੀ ਐਂ ਵਧਾ ਕੇ ਦੇਖਿਆ, ਗੱਲ ਹੀ ਕੋਈ ਨਹੀਂ। ਉਹਦੇ ਵਾਸਤੇ ਫਿਰ ਪੜ੍ਹ ਲਓ ਯਹੂਦੀਆਂ ਦਾ ਇਤਿਹਾਸ, ਪੜ੍ਹ ਲਓ ਅਰਮੀਨੀਆਂ ਦਾ, ਪੜ੍ਹ ਲਓ ਰਵਾਂਡਾ ਦਾ, ਪੜ੍ਹ ਲਓ ਜਿੰਨੇ, ਪੜ੍ਹ ਲਓ ਜੀ ਸਾਰੇ ਵਾਸਤੇ। ਖਤਰਾ ਹਰ ਵੇਲੇ ਵਿਰਾਟ ਰੂਪ 'ਚ ਨਹੀਂ ਆਉਂਦਾ, ਉਹਦੀਆਂ ਮੱਧਮ ਅਤੇ ਛੁਪਮੀਆਂ ਜਿਹੜੀਆਂ ਰੂਪ ਨੇ ਉਹਨਾਂ ਨੂੰ ਵੀ ਪਛਾਣ, ਅਤੇ ਉਹ ਚਾਲ ਦੇਖੋ ਕਿੱਧਰ ਨੂੰ ਵੱਧ ਰਹੀ ਹੈ। ਸੋ ਮੈਂ ਤਾਂ ਜਦੋਂ ਟੀ ਵੀ 'ਤੇ ਖਬਰਾਂ ਦੇਖਦਾ, ਚੈਨਲਾਂ 'ਤੇ ਡਿਸਕਸ਼ਨਸ ਦੇਖਦਾ, ਮੈਂ ਡਰ ਲੱਗਦਾ। ਕਿੰਨੀ ਇੰਟੋਲਰੈਂਸ, ਕਿੰਨੀ ਐਰੋਗੈਂਸ, ਕਿੰਨੀ ਨਫ਼ਰਤ। ਅਟਾਰੀ ਬਾਰਡਰ 'ਤੇ ਜਾ ਕੇ ਜੋ ਕੁਛ ਕੀਤਾ ਜਾਂਦਾ ਹਰ ਰੋਜ਼, ਤਾਂ ਸਰਬਜੀਤ ਦੇ ਮਸਲੇ 'ਤੇ ਜਿਵੇਂ ਹੋਇਆ, ਮਤਲਬ ਕਿਵੇਂ ਇੱਕ ਪਾਸੜ ਹੋ ਕੇ ਸਾਰੀ ਗੱਲ ਨੂੰ ਵੀ ਨਫ਼ਰਤ ਭੜਕਾ ਕੇ। ਅੱਗੇ ਜੰਗਾਂ ਹੁੰਦੀਆਂ ਸੀ, ਮਤਲਬ ਕਿਸੇ ਜਜ਼ਬੇ ਦੇ ਆਧਾਰ 'ਤੇ ਹੁੰਦੀਆਂ ਸੀ, ਦੇਸ਼ ਭਗਤੀ ਦਾ ਜਜ਼ਬਾ। ਸਿੱਖ ਲੜਦਾ ਸੀ ਭਾਵੇਂ ਫੌਜਾਂ ਦੇ ਵਿੱਚ ਹੀ, ਉਹ ਧਰਮ ਦਾ ਜਜ਼ਬਾ। ਅੱਜ ਕੋਸ਼ਿਸ਼ ਕੀ ਹੋ ਰਹੀ ਹੈ ਵੀ ਨਫ਼ਰਤ ਕਿੰਨੀ ਕੁ ਹੈ। ਇਹ ਜਿਹੜੀ ਨਫ਼ਰਤ ਵੰਡੀ ਜਾ ਰਹੀ ਹੈ ਨਾ ਜ਼ਹਿਰ, ਇਹਨੇ ਸਮਾਜ ਦੀ ਬਹੁਤ ਤਬਾਹੀ ਕਰਨੀ ਹੈ। ਤੁਸੀਂ ਕ੍ਰਾਈਮ ਦਾ ਪ੍ਰੋਫਾਈਲ ਦੇਖੋ, ਕ੍ਰਾਈਮ ਹਰ ਸਮਾਜ 'ਚ ਹੁੰਦੇ ਸੀ, ਈਵਨ ਅੱਜ ਸਿੱਖ ਸਮਾਜ 'ਚ ਜਿਹੜੇ ਕ੍ਰਾਈਮ ਹੋ ਰਹੇ ਆ ਉਹਦੀ ਨੇਚਰ ਦੇਖੋ ਕਿਸ ਕਿਸਮ, ਉਹ ਸਾਡੀ ਗਿਰਾਵਟ ਦੀ ਨਿਸ਼ਾਨੀ, ਸਪਿਰਚੁਅਲ ਡਿਕਲਾਈਨ ਅਤੇ ਮੋਰਲ ਡੀਗ੍ਰੇਡੇਸ਼ਨ। ਤੋ ਇਹਨੂੰ ਕਿੱਥੋਂ ਕਰਨਾ ਹੈ, ਉਹਦੇ 'ਚ ਆਪਾਂ ਚਲੋ ਹੋਰ ਵੀ ਗੱਲਾਂ ਕਰਨੀਆਂ, ਪਰ ਮੇਰੇ ਮੁਤਾਬਕ ਹੁਣ ਮੈਂ ਆਪਣੀ ਗੱਲ ਖਤਮ ਕਰਦਾ। ਮੇਰੇ ਮੁਤਾਬਕ ਇਹ ਵੀ ਅੱਜ ਕੋਈ ਜੰਗ ਲੜਨ ਦਾ ਵੇਲਾ ਨਹੀਂ। ਮੈਂ ਇਹ ਨਹੀਂ ਕਹਿੰਦਾ ਕੋਈ ਹਥਿਆਰ ਚੁੱਕ ਲਓ, ਜੋ ਕੰਮ ਸੰਤਾਂ ਨੇ ਪਹਿਲਾਂ ਕੀ, ਸੰਤਾਂ ਨੇ ਲੋਕਾਂ ਨੂੰ ਤਾਂ ਇਹੀ ਹੈ ਵੀ ਸੰਤ ਜਰਨੈਲ ਸਿੰਘ ਉੱਠਿਆ ਅਤੇ ਉਹਨੇ ਬੰਦੇ ਮਾਰਨੇ ਸ਼ੁਰੂ ਕਰਤੇ, ਇਹ ਨਹੀਂ। ਕਿੰਨੇ ਸਾਲ ਉਹਨਾਂ ਨੇ ਪਹਿਲਾਂ ਧਰਮ ਪ੍ਰਚਾਰ ਕੀਤਾ, ਸਪਿਰਚੁਅਲ ਰਿਸਰਜੈਂਸ ਕੌਮ 'ਚ। ਅੱਜ ਕੌਮ ਦੀ ਸਾਰੀ ਜਿਹੜੀ ਗਿਰਾਵਟ ਦਾ ਕਾਰਨ ਆ, ਭਾਵੇਂ ਵਿਦਵਾਨਾਂ ਦਾ, ਭਾਵੇਂ ਸਾਡੇ ਧਰਮ ਵਾਲਿਆਂ ਦਾ, ਧਾਰਮਿਕ ਹਸਤੀਆਂ ਤੋਂ ਲੈ ਕੇ ਸਿਆਸਤਦਾਨਾਂ ਤੋਂ ਲੈ ਕੇ ਵਿਦਵਾਨਾਂ ਤੱਕ, ਜਿਹੜਾ ਕਿਰਦਾਰ ਇੰਨਾ ਸਾਡਾ ਅੱਜ ਮਾੜਾ ਨਿਕਲ ਰਿਹਾ, ਉਹਦਾ ਕਾਰਨ ਇਹ ਹੈ ਵੀ ਜਿਹੜੀ ਸਪਿਰਚੁਅਲ ਡਿਕਲਾਈਨ। ਸੋ ਜੇ ਸਾਡੇ 'ਚੋਂ ਸਪਿਰਿਟ ਨਹੀਂ ਆਉਂਦੀ ਰੂਹਾਨੀ, ਤਾਂ ਸੰਤ ਨੇ ਪਹਿਲਾਂ ਬਹੁਤ ਮਿਹਨਤ ਕਰਕੇ ਪਿੰਡ ਪਿੰਡ ਜਾ ਕੇ ਕੌਮ ਨੂੰ ਉੱਥੋਂ ਖੜਾ ਕੀਤਾ, ਉਹ ਸਪਿਰਿਟ ਜਗਾਈ, ਆਪਦੇ ਜਿਹੜੇ ਆਤਮਕ ਸੋਮੇ ਆ ਕੌਮ ਦੇ ਉਹਦੇ ਨਾਲ ਜੋੜਤਾ ਕੌਮ। ਸਾਨੂੰ ਪਤਾ ਵੀ ਆਰ ਆਈ ਵਿਟਨੈਸ, ਕਿ ਅਸੀਂ ਦੇਖਦੇ ਸੀ ਕਾਲਜ ਦੇ ਵਿੱਚ ਹਜ਼ਾਰ ਮੁੰਡੇ 'ਚੋਂ 3 ਮੁੰਡੇ ਮਸਾਂ ਦਾੜੀ ਕੇਸ ਵਾਲੇ ਨਿਕਲਦੇ ਸੀ, ਹਾਲਤ ਕੀ ਹੋ ਗਈ ਸੀ, ਅਤੇ ਵਿਦ ਇਨ ਸ਼ੋਰਟ ਟਾਈਮ ਸਿਚੁਏਸ਼ਨ ਇੱਕਦਮ ਬਦਲ ਗਈ ਸੀ। ਇਹ ਸੀ ਵੀ ਉਹ ਸਪਿਰਿਟ ਪੈਦਾ ਕਰਦੀ ਸੀ,
बिना कोई बंदा मारे पहला। सो वह जो अच कम है कि असी स्पिरिचुअल रिसर्जेंस या रीजनरेशन वह किमें करिए, यह मसला बहुत बड़ा। उदू बिना साड़ी ना साड़ियाँ पढ़ाइया कम आनी है, ना साड़ियाँ लियाकत कम आनी है। साडे विद्वान हंकारी बन जाएंगे, साडे सियासतदान लालची बन जाएंगे, साडे धार्मिक हस्तियां दंभी बन जाएंगियां, उहदा कौम नूं कोई फायदा। सो इन्नी गल करता हो मैं तो बंद करदा। वाहिगुरू जी का खालसा, वाहिगुरू जी।